अरे मैं दे दे जो मैं सोने बह के सुनो जरा कहा जाता है कि सिख धक्का कर रहे हैं जो अखबारों में आ रहे हैं फिर देख रहे निगरान बड़ा तो जिसे जाया करे वो प्रश्न कराया करे जा दुध छो जा मौत खाओ तो पूछा किसने की कारण तो कहते हैं जो दुध है ये पशुओं के हड्डों का रस है ये तो पशुओं के चुके पशुओं के चुने तो इन क्यों पीते हैं तो जोड़ा भगवान सुने तो जगह करे गल तो ठीक है उन्हें तो भी पशुओं के बीच ही है तो नमस्कार पहुंची है तो फरदा फरदा तो संत बाबा जी सचिंग बहुत बार अपने करेगा तो उन्होंने जाकर कह लगा भी बाबा जी मेरा प्रश्न है तो अपने भाई यू कर लिया और एक चिट्ठी ने अगर भेज दी एक पहले प्रश्न पिछे गल जो हुई पिछे हुई तो चिट्ठी भेजी थी चिट्ठी के मौके भेज दिखा मांस खाओ या दुध छो तो मैं उनकी जा सको एक कहते हैं चैन दो मैं ये रुकी पहुंची तो संत श्री पूर्णिमा तिरक दरसों दिवस थी जो संत ने चिट्ठी को भी मैं लिखा मैं संत कहते पहले चिट्ठी की नहीं लिखी मैं पैर वाला फिर भगवान ने पहले तुम कहना मेरी लिखी है कोई बुला के कह लगे जोड़ा तो जो चिट्ठी को लिखा तो वह है कहना हाँ जो संत की संकत जितने समय खराब होने थी संत कहने तेरी शादी हुई है कहते भी हुई है कोई लड़की हैगी जवान कहने भी हैगी है संत कहने कोई भैन है भैन भी हैगी है संत कहने वही पहनी कहने नहीं संत कहते जिस वर्तावे घर वाली ने वरतना उस वर्तावे भैन से धीना वरतना लम्मा पै गया पैरों से कह लगा जो मेरे वर्गा दुख रूप में किसी ने प्रश्न करना तो वर्गा दुख रूप में मैं किसी ने उत्तर नहीं देना पंद्रह तत्वों की कार्रवाई है पंद्रह तत्वों की धी है पंद्रह तत्वों की भैन है कारोबारी वर्गा वर्ता है भैन से धीरे कर लेगा कल पेट के फिर गए कहीं पिछड़ा दौर का सवाल हों कई ऐसे लोग है जो आज रस मारे पाप करते हैं तो दूजन पाप ग्रस्त इस समय शरेंगे होंगे तो उन्होंने सिखे जाएंगे कितने से तो संघ के बैठ के मकौलियां भी संघ बैठेंगे यह मन रहेगा सत्संग में भी संघ के बैठेंगे यह मन रहेंगे जिन्हें बंद बंद पेट्रोल ने पहल से गुरबाणी का जाप किया सुखम साहब भाई जी एना जी ने जो वीडियो च देखा हुआ है गुरबाणी का जाप किया भाई सत्य राम जी ने जो रोल पेट के सारा गया उन्होंने इस वे वाहगुरु का जाप किया वाहू का उन्होंने फिर वाहगुरु का जाप किया भाई मतीदास जी ने आरे राज की रह गए उन्होंने जपजी साहब का पाठ किया हम कई चीज घट कहोगे कई रद्द कहोगे वाहगुरु का जाप कर दें अग का सेक नहीं लगा शरीर भावे सड़ गया पर दुख नहीं होया तो जापजी साहब फड़ दें आरे में चीरे गए दुख महसूस नहीं किया है नहीं कहीं आनंद दोहा चीजा की है मिश्र का पहाड़ है गुरबाणी जिथे मर्दी छक रहे उ मिठा मिठा आना भी करा के खालसा जी आप जी ने इकत्र होकर बोलने वाले बुलारे के पासों खजारा साहब के पासों गुरु प्यारी साहब रणवीर सिंह के पासों वर्तमान समय के संबंध में शरण किया है जो संगत भी रोटी है काफी विचार सुन गए
ਭਾਵੇਂ ਦਾਸ ਦਾ ਪਹਿਲਾਂ ਲੋਕਾਂ ਵਿੱਚ ਜਾਣ ਦਾ ਫਰਜ਼ ਤਾਂ ਨਹੀਂ ਬਣਦਾ, ਪਰ ਪਹਿਲਾਂ ਲੋਕਾਂ ਦੇ ਹੁਕਮ ਨੂੰ ਮੰਨ ਕਰਕੇ ਸੰਗਤ ਦੇ ਦੇਵੇ ਧਾਰਨ ਦੀ ਕੋਸ਼ਿਸ਼ ਕਰਾਂਗਾ ਕਿ ਅੱਖਰ ਬੋਲਦਾ ਹਾਂ ਅਨਪੜ੍ਹਤਾ ਦੇ ਕਾਰਨ ਵੱਧ ਘੱਟ ਨਿਕਲ ਜਾਵੇ ਕਿਸੇ ਨੂੰ ਬਖਸ਼ ਨਹੀਂ। ਗੱਲ ਕਰਦੇ ਸੀ ਅਨੰਦਪੁਰ ਦੇ ਮਤੇ ਦੇ, ਅਨੰਦਪੁਰ ਦਾ ਮਤਾ ਜੋ ਹੈ ਉਹਦੇ ਤਿੰਨ ਪ੍ਰਕਾਰ ਦਾ ਬਣ ਚੁੱਕਿਆ ਹੈ, ਜਿਹਦੇ ਵਿੱਚ ਬ੍ਰਹਮਾ ਵਿਸ਼ਨੂੰ ਅਤੇ ਸ਼ਿਵ ਜੀ ਰੂਪ ਹੋ ਸਕਦੇ ਹੈ। ਤਿੰਨ ਗੁਣ ਹਨ, ਰਜੋ ਤਿੰਨ ਤੇ ਸਤੋ ਗੁਣ, ਤਿੰਨੇ ਅਵਸਥਾ ਜਾਗਰਤ ਸੁਖਮ ਤੇ ਸੁਖੋ ਤੇ ਧੋ, ਤਿੰਨੇ ਅਵਸਥਾ ਹਨ ਮੁੜਦੀਆਂ ਬਾਲਕ ਜਵਾਨੀ ਤੇ ਬਿਰਧ। ਪਰ ਇਹਨਾਂ ਸਾਰਿਆਂ ਨੂੰ ਉਹ ਮੁਰਗੇ ਦਾ ਜਾਂ ਕਰ ਦਿੱਤਾ ਇਹਨਾਂ ਨੇ, ਇੱਕ ਤਾਂ ਭਾਈ ਸਾਹਿਬ ਨੂੰ ਨਾਲ ਲੈ ਕੇ ਤੁਹਾਨੂੰ ਦੱਸ ਦਿੱਤਾ ਤੇ ਭਾਰਦਵਾਜ ਦਾ ਫਾਰਮੂਲਾ, ਇੱਕ ਬਲਵੀਰ ਸਿੰਘ ਬਰਾੜ ਨੂੰ ਬਣਾਇਆ ਤੇ ਇੱਕ ਅਕਾਲੀ ਦਲ ਵੱਲੋਂ ਹੈ। ਸ਼ਾਇਦ ਹੋ ਸਕਦਾ ਜਿਹਨੇ ਸੱਜਣੇ ਨੂੰ ਸੱਚ ਨਾਲ ਪੜ੍ਹਨੇ ਨੇ ਤਾਂ ਮੇਰਾ ਮੇਰੇ ਪਤਾ ਤਾਂ ਹੋਵੇਗਾ, ਬਹਿ ਮੈਚ ਸੰਗਤ ਨੂੰ ਤਾਂ ਇਹ ਨਹੀਂ ਪਤਾ ਵੀ ਕਾਪੀਆਂ ਹੈ ਤੁਰੀਆਂ ਪੇੜੀਆਂ। ਇਸ ਲਈ ਆਏ ਜ਼ਿੰਮੇਵਾਰਾਂ ਦੀ ਜਿਸ ਤਰ੍ਹਾਂ ਭਾਈ ਨੇ ਕਿਹਾ ਠੀਕ ਹੈ, ਇਹ ਅੱਜ ਤੱਕ ਨਹੀਂ। ਪਰ ਮੈਂ ਬੇਨਤੀ ਕਰਾਂਗਾ ਪਹਿਲਾਂ ਸਰਕਾਰ ਦੇ ਪੱਖ ਤੋਂ ਇਹ ਆਤਮੀ ਨਾਲ ਕੀ ਕਰ ਰਹੀ ਹੈ, ਬਾਕੀ ਜੋ ਆਪਣੇ ਘਰ ਵਿੱਚ ਹੈ ਉਹਦੇ ਬਾਰੇ ਵੀ ਮੈਂ ਜ਼ਰੂਰ ਦੋ ਚਾਰ ਬੇਨਤੀਆਂ ਕਰਾਂਗਾ ਸਮੇਂ ਸਮੇਂ ਨਾਲ। ਸਾਰਿਆਂ ਤੋਂ ਪਹਿਲਾਂ ਤਾਂ ਆਪਾਂ ਨੂੰ ਪਿੰਡਾਂ ਵਿੱਚ ਜਾ ਕੇ ਹਰ ਇੱਕ ਮਾਈ ਭਾਈ ਨੂੰ, ਹਰ ਇੱਕ ਬੱਚੇ ਨੂੰ, ਨੌਜਵਾਨ ਬਜ਼ੁਰਗ ਨੂੰ ਇਹ ਅਹਿਸਾਸ ਕਰਵਾਉਣਾ ਚਾਹੀਦਾ ਕਿ ਆਪਾਂ ਹਿੰਦੁਸਤਾਨ ਵਿੱਚ ਗੁਲਾਮ ਹਾਂ। ਜਦੋਂ ਮਨੁੱਖ ਨੂੰ ਇਹ ਅਹਿਸਾਸ ਹੋਗਾ ਤੇ ਯਕੀਨ ਹੋਗਾ ਕਿ ਮੈਂ ਗੁਲਾਮੀ ਦੇ ਦਿਨ ਕੱਟ ਰਿਹਾ ਤੇ ਮੈਂ ਇਹ ਗੁਲਾਮੀ ਆਪਣੇ ਗਲੋਂ ਦੂਰ ਕਰਨੀ ਹੈ, ਉਸ ਵੇਲੇ ਮਨੁੱਖ ਕੋਈ ਰਸਤਾ ਅਖਤਿਆਰ ਕਰ ਸਕਦਾ। ਤੇ ਜਦੋਂ ਅੱਖਾਂ ਮੀਚ ਕੇ ਬੈਠਾ ਰਹੇ ਉਹ ਕਿਸੇ ਰਸਤੇ ਤੇ ਚੱਲ ਕੇ ਆਪਣਾ ਪੰਧ ਨਹੀਂ ਨਿਬੇੜ ਸਕਦਾ। ਇਹ ਗੱਲ ਦਾ ਅਹਿਸਾਸ ਕਰਵਾਉਣ ਵਾਸਤੇ ਕੁਝ ਜ਼ਰੂਰੀ ਚੀਜ਼ਾਂ ਦੱਸਣੀਆਂ। ਪਿੰਡਾਂ ਵਿੱਚ ਜੋ ਹੋਣਗੀਆਂ ਤੇ ਸਰਕਾਰ ਆਪਣੇ ਨਾਲ ਪਤਾ ਕੀ ਕਰ ਰਹੀ ਤੇ ਆਪਾਂ ਗੁਲਾਮ ਕਿਵੇਂ ਹੈ ਤੇ ਇਹ ਗੁਲਾਮੀ ਦਾ ਕਾਰਨ ਕੀ ਹੈ। ਮਾਫ਼ ਕਰੋ, ਗੁੱਸਾ ਨਾ ਕਰਿਓ, ਗੁਲਾਮੀ ਦਾ ਕਾਰਨ ਹੈ ਮੁੱਢਲੀ ਆਪਣੀ ਮਲੋਕੀ ਲੀਡਰਾਂ ਦੀ। ਸਾਨੂੰ ਸੰਤਾਲੀ ਨੇ ਇਹਨੇ ਪੱਠਾ ਦਿਖਾਇਆ ਇਸ ਮੌਕੇ ਦੇ ਲੀਡਰਾਂ ਨੇ, ਇਹਦਾ ਅਵਦਾਨਾ ਪਹੁੰਚ ਚੁਕਾ ਰਹੇ ਹਾਂ ਤੇ ਅਜੇ ਪਤਾ ਨਹੀਂ ਕਿੰਨਾ ਚੁਕਾਉਣਾ ਪਵੇ। ਸਰਕਾਰ ਜੋ ਕੁਝ ਕਰ ਰਹੀ ਹੈ ਹਿੰਦੂ ਸਾਮਰਾਜ ਦੇ ਨਾਲ ਤੁਰ ਕੇ ਉਹਨਾਂ ਨੂੰ ਆਪਣੇ ਹੱਥ ਵਿੱਚ ਰੱਖਦੀ ਹੋਈ, ਚਾਹੇ ਸਿੱਖ ਦੀ ਬਾਅਦ ਕਿਸੇ ਦੀ ਕੱਚੀ ਹੈ, ਚਾਹੇ ਖੁੱਲੇ ਖਿਆਲਾਂ ਦਾ, ਚਾਹੇ ਪ੍ਰਵਾ ਗੁਰਮਤ ਦੇ ਖਿਆਲਾਂ ਦਾ ਹੈ, ਉਹਨਾਂ ਸਾਰਿਆਂ ਨੂੰ ਹੀ ਕੁੱਟਣ ਵਾਸਤੇ ਕੁੱਲ ਹਿੰਦੁਸਤਾਨ ਦਾ ਹਿੰਦੂ ਚਿੱਤ ਪਲੇਟਫਾਰਮ ਤੇ ਖੜਾ ਹੈ। ਉਹੀ ਬੋਲੀ ਚੌਂਕੀਦਾਰ ਬੋਲ ਰਿਹਾ ਹਿੰਦੂਆਂ ਵਿੱਚੋਂ ਤੇ ਉਹੀ ਬੋਲੀ ਪ੍ਰਧਾਨ ਮੰਤਰੀ ਬੋਲ ਰਹੀ ਹੈ। ਇਹਦੀਆਂ ਕਈ ਉਦਾਹਰਣਾਂ ਹਨ। ਜੇ ਤਾਂ ਸਿੱਖ ਕਿਸੇ ਸਟੇਟ ਤੋਂ ਤਕਰੀਰ ਕਰ ਦੇਵੇ ਤਾਂ ਉਸ ਦੇ ਵਿਰੁੱਧ ਮੁਕੱਦਮਾ ਦਰਜ ਹੋ ਸਕਦਾ, ਪਰ ਜੇ ਹਿੰਦੂ ਕੋਈ ਬੋਲੇ ਤੇ ਉਹਦੇ ਵਿਰੁੱਧ ਮੁਕੱਦਮਾ ਨੇ ਉਸ ਨੂੰ ਵਧਾਈਆਂ ਮਿਲਦੀਆਂ। ਹਿੰਦੁਸਤਾਨ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਵਰਤਮਾਨ ਸਮੇਂ ਦੀ, ਜੇ ਕਿਸੇ ਸਟੇਟ ਤੇ ਖਲੋ ਕੇ ਬੋਲਦੀ ਹੈ ਤੇ ਮੈਂ ਪੰਜਾਬ ਦੇ ਸਿੱਖਾਂ ਨੂੰ ਕਹਿੰਦੀ ਹਾਂ ਕਿ ਸੋਚ ਲਵੋ ਬਾਹਰਲੀਆਂ ਸਟੇਟਾਂ ਵਿੱਚ ਬੈਠੇ ਸਿੱਖਾਂ ਦਾ ਕੀ ਬਣੇਗਾ, ਇਹ ਧਮਕੀ ਹੈ। ਇਹ ਇੱਕ ਮੁਕੱਦਮਾ ਕੋਈ ਦਰਜ ਨਹੀਂ। ਜੇ ਇਸੇ ਦੇ ਜਵਾਬ ਵਿੱਚ ਭਿੰਡਰਾਂ ਵਾਲੇ ਇੱਥੇ ਅੰਮ੍ਰਿਤਸਰ ਤੋਂ ਕਹਿ ਰਹੇ ਕਿ ਬੀਬੀ ਜੇ ਤੇਰੀ ਇਹ ਰੁਚੀ ਹੈ ਤੇ ਗਿਣਤੀ ਅਸੀਂ ਵੀ ਕਰੀ ਦੱਸੋ, ਸਾਨੂੰ ਵੀ ਆਉਂਦੇ ਹੈ ਤੇ ਮੁਕੱਦਮਾ ਦਰਜ ਹੋ ਜਾਂਦਾ। ਜੇ ਭ੍ਰਿਸ਼ਟਾਚਾਰ ਜਾਂ ਪਾਰਲੀਮੈਂਟ ਵਿੱਚ ਬਿਆਨ ਦੇ ਰਹੇ ਜੋ ਕਿ ਹਿੰਦੁਸਤਾਨ ਦੇ ਕਾਨੂੰਨ ਮੁਤਾਬਕ ਵਿਧਾਨ ਮੁਤਾਬਕ ਇਹ ਹੈ ਕਿ ਪਾਰਲੀਮੈਂਟ ਵਿੱਚ ਬਿਆਨ ਉਸ ਮਨੁੱਖ ਦੇ ਵਿਰੁੱਧ ਦਿੱਤਾ ਜਾ ਸਕਦਾ ਜਿਹੜਾ ਮਨੁੱਖ ਹਾਜ਼ਰ ਹੋਵੇ, ਜਿਹੜਾ ਉਹਦੇ ਜਵਾਬ ਦੇ ਸਕੇ। ਜਿਹੜਾ ਹਾਜ਼ਰ ਨੇ ਉਹਦੇ ਵਿਰੁੱਧ ਪਾਰਲੀਮੈਂਟ ਵਿੱਚ ਬੋਲਣ ਦਾ ਕਿਸੇ ਨੂੰ ਕੋਈ ਅਧਿਕਾਰ ਨਹੀਂ। ਨਾਲ ਹੀ ਗਲਤ ਮਰਾਉਣ ਦਾ ਕੇਸ ਚੱਲ ਰਿਹਾ ਸੀ ਲੁਧਿਆਣੇ ਤੇ ਭ੍ਰਿਸ਼ਟਾਚਾਰੀਆਂ ਦੱਸੋ ਦਿੱਲੀ
तो पार्लीमेंट बैठा हुआ कह रहा है कि नछत्र खबर फांसी लगनी चाहिए है और पूरे विरुद्ध कोई केस दर्ज नहीं। स्वामी आदित्य देश हरियाणा के रहने वाला हिंदू बरादरी में संबंध रखने वाला यह मनुख कहता है कि हरियाणा के सिख सारे अपने कछेरा करने चुको सब पंजाब में निकल जाए तेरे विरुद्ध भी कोई मुकदमा दर्ज नहीं है उन्हें कोई रिलेशन किया कोई शब्द नहीं। हिंदू जय संघ समिति बने उन्हें बयान दिता राजस्थान पांच दिसंबर तक सारे सिख इतने राजस्थान चलेगा नहीं तो जमीन छिपे निकल गए दिल्ली प्रशासन चाहता से उस वे किसी ने समर्था चिन्ह नहीं की कोई आवाज नहीं उठाई किसी ने निखेधी नहीं की तीन दिन दास चुप रहे हैं चुपरे कोई लीडर होर बोल पड़ेगा सारे ने कलों से मुझे दूजे दिन है तो तीजे दिन पिछले अखबार कट्ठे अखबारों बारे कट्ठे करके दास ने एक बयान दे दिता है कि जो हिंदू जय संघ की रुचि है तो राजस्थान के सिखा ने उसे कदना है तो मैं पंजाब के हिंदुओं को वार्निंग देना चाहना कि तुम प्रलोक की तैयारी कर रहे हो। मैं भी बयान दिता तो उन्हें भी बयान दिता तो उन्हें पहला बयान दिता मैं उत्तर च बयान दिता मैं स्टेज से बोलता हूं तो अग लगती है पार्लीमेंट लिखे तो जो हिंदू स्टेज से बोलते तो तुम शांति वरतनी है बयान उन्हें भी यही है। यदा कारण की है कि हिंदुओं के घरे जाने आप सिखा के घरे जाते हैं तो दबाव देने कुटुंब नीति है रह चुका वित्त मंत्री केवल कृष्ण ऐसे गाने आया जो कहा पहले रह चुका वित्त मंत्री केवल कृष्ण उन्हें अज तो 7-8 महीने पहले एक खबर दिखी थी अकाली पत्रिका के समूह सिख संप्रदाय खत्म कर दिया जाएगा उसे तो कोई मुकदमा दर्ज नहीं। इस शहर के रहने वाला हरबंस लाल खन्ना उन्हें बयान दिते उन्हें कहा है कि दुखी टिक्की खाई नहीं देनी सिर पर पगड़ी राह नहीं देनी कच करा कृपान इन भेजे पाकिस्तान और कोई मुकदमा दर्ज नहीं क्योंकि हिंदुओं ने करे जमे है। लाला जगत नारायण जो गड्डी चढ़ चुके हैं रोक में चलिया गया है सौ गुरु गोबिंद सिंह साहब सच्चे पातशाह बारे में आपके अखबारों से लिखे है तो गुरु गोबिंद सिंह जी शाहजादों की तरह जीवन बतीत करने वाले सन बड़े शकीन सन कोई मुकदमा रुक दर्ज नहीं। सचखंड वास्ते श्री अकाल तख्त साहब के रह चुके जथेदार जामी गुरदयाल सिंह जी अमोह तो देश के दरबार है उन्होंने का बहर का पास कैंसल किया जाए यह नारे के बयान है लाला जगत नारायण दे कोई मुकदमा दर्ज नहीं। वर्तमान समय में श्रोमणी गुरुद्वारा प्रबंधक कमेटी के प्रधान गुरकंत सिंह जी कह रहे हैं कि देश के दरबार है इन्हों का पास बार का कैंसल किया जाए यह नारे के स्मारक बयान है और कोई मुकदमा दर्ज नहीं। 500 बंदूक धर्मेंद्र ब्रह्मचारी को फड़ी गई उन्हें कोई सजा नहीं जो त्री पुलकों से जहाज से आ सकता है कोई शब्द नहीं कोई कुछ पड़ताल नहीं देती 1000 काम चल दी बठिंडे वाले तुम पास करके सुनो तेरे इलाके की गल है 1000 काम चल दी तीनों हिंदुओं के घरों फड़ी गई फार्मा में घरे बैठे भी डिमांड तो हो गई 230 ग्रनेड पवन कुमार के गोदाम फड़े गए 1.5 साल 1.5 साल तक पहला क्या कुछ नहीं तो जो हूं फड़िया तो 14 तरीक से लैके तो जो कुछ हरियाणा च वापरे है तो पवन कुमार के कारण वापरे है उन सजा की मिली है पवन कुमार ने पहला जिले पटियाले का हिंदू सुरक्षा समिति का प्रधान थी जब 230 ग्रनेड इन्हें फड़े गए तो सजा यह दे दी कि पंजाब की हिंदू सुरक्षा समिति ने प्रधान बना दिता है तो बहुत मैंने कर दिया है ये सारा कुछ है हिंदू सुरक्षा समिति है हिंदू संगठन समिति है हिंदू जय संघ समिति है हिंदू शिवसेना समिति है बाकी जड़िया गलों ने हिंदुओं के संबंध तुम दस चुके हैं ये सारा कुछ ही करने वाले हिंदुओं हिंदुस्तान के एक भी हिंदू ने करे कह के साडा उन्होंने कोई संबंध नहीं।
ਮੈਂ ਜੈ ਸਮਿਤੀ ਬਾਰੇ, ਹਿੰਦੂ ਜੈ ਸੰਘ ਬਾਰੇ, ਮੈਂ ਸਿਵ ਸੈਨਾ ਬਾਰੇ, ਮੈਂ ਸੁਰੱਖਿਆ ਸਮਿਤੀ ਬਾਰੇ, ਮੈਂ ਸ਼ੋਸ਼ਣ ਸਮਿਤੀ ਬਾਰੇ, ਬੰਦੂਕਾਂ ਬਾਰੇ, ਗਰਨੇਡਾਂ ਬਾਰੇ, ਚਰਬੀ ਬਾਰੇ, ਤੰਬਾਕੂ ਸੁੱਟਣ ਬਾਰੇ, ਤੇ ਜਿਤਨੇ ਹਿੰਦੂ ਗਾਲਾਂ ਕੱਢਣ ਵਾਲੇ ਸਿੱਖਾਂ ਨੂੰ, ਕਦੇ ਹਿੰਦੁਸਤਾਨ ਦੇ ਇੱਕ ਵੀ ਹਿੰਦੂ ਨੇ ਕਦੇ ਕਿਹਾ ਕਿ ਇਹਨਾਂ ਨੇ ਸਾਡਾ ਕੋਈ ਸੰਬੰਧ ਨਹੀਂ? ਇੱਕ ਖਬਰ ਦੱਸੋ ਕਿਸੇ ਅਖਬਾਰ ਚ, ਅਜੇ ਲੀਡਰ ਸਾਹਿਬ ਉੱਥੇ ਬੈਠੇ ਆ, ਇਹ ਵੀ ਧਿਆਨ ਤੇ ਗੱਲ ਜ਼ਰੂਰ ਰੱਖਣ। ਕੀ ਕੀਤਾ 14 ਤਰੀਕ ਨੂੰ ਇੱਕ ਮਾਮੂਲੀ ਬੰਦੇ ਪਵਨ ਕੁਮਾਰ ਦੇ ਫੜੇ ਜਾਣ ਤੋਂ ਹਿੰਦੂ ਸੁਰੱਖਿਆ ਸਮਿਤੀ ਵਾਲਿਆਂ ਨੇ ਹਤਾਸ਼ ਸ਼ੁਰੂ ਕੀਤੀਆਂ। 24 ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਖਾਲਸਾ ਦੇ ਦੁਖੀ ਹਿਰਦ ਨੇ ਕਹਿਣਾ ਪੈਂਦਾ, ਗੁਰੂ ਕਿਰਪਾ ਕਰੇ ਸੰਤ ਨੂੰ ਸਮਤ ਬਖਸ਼ੇ ਤੇ ਇਹਦਾ ਬਦਲਾ ਸੰਤ ਕਰੇਗੀ ਜ਼ਰੂਰ। 24 ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਣੀ ਪੱਤ ਸਾੜੇ, ਪਾਣੀ ਪੱਤ ਦੇ ਸੰਗਤ ਚ ਆਏ ਆ, ਆਉਣਗੇ ਹੁਣ ਥੋੜੇ ਚਿਰ ਤੱਕ ਉੱਧਰ ਗਏ ਹੋਏ ਆ। 6 ਗੁਰਦੁਆਰੇ ਸਾੜ ਦਿੱਤੇ ਆ, 1 ਪੈ ਤੇ 25 ਸਿੰਘਾਂ ਦੇ ਕੇਸ ਮੁੱਲ ਕੇ 50 ਚ ਭੇਜ ਦਿੱਤੇ ਆ, ਟਰੱਕ ਫਾੜੇ ਆ, 2 ਕਾਰਾਂ ਸਾੜੀਆਂ, 2 ਮੁੰਡੇ ਛੋਟੇ ਮਾਰੇ ਆ, 12 ਸਿੰਘਾਂ ਤੋਂ ਵੱਧ ਸਿੰਘਾਂ ਨੂੰ ਪਾਣੀ ਚ ਦਬੋ ਦਬੋ ਕੇ ਮਾਰਿਆ, ਪਾਣੀ ਪਾ ਕੇ ਕਰਨਾਲ ਦੇ ਸੰਨ ਵਿੱਚ ਸੈਂਕੜੇ ਦੁਕਾਨਾਂ ਸਿੱਖਾਂ ਦੀਆਂ ਸਾੜ ਦਿੱਤੀਆਂ। ਤੇ ਉਹਦੇ ਬਾਰੇ ਹਿੰਦੂਆਂ ਨੇ ਕੀ ਕਿਹਾ, ਰਜੀਵ ਗਾਂਧੀ ਇੰਦਰਾ ਦਾ ਮੁੰਡਾ, ਉਹਦੇ ਸਾਰੇ ਅਖਬਾਰਾਂ ਚ ਖਬਰਾਂ ਛਪੀਆਂ ਤੇ ਧੰਨਵਾਦ ਕੀਤਾ ਹਿੰਦੂਆਂ ਦਾ ਉਹਨੇ, ਤੇ ਹਿੰਦੂਆਂ ਨੇ ਬੜੇ ਸਦਰ ਤੋਂ ਕੰਮ ਲਿਆ। ਇਹਨੇ ਜਦ ਵੀ ਕੀਤੀ ਸਿੱਖਾਂ ਨੇ, ਇੱਕ ਲੜਕੀ ਸਿੱਖਾਂ ਨੇ ਮੰਗੇ ਕਰਕੇ 2 ਘੰਟੇ ਜੀਟੀ ਰੋਡ ਤੇ ਖੜੀ ਰੱਖੀ, ਤੇਰੇ ਕੋਲ ਧੋੜ ਲਾ ਕੇ ਭੰਗੜਾ ਪਾਇਆ, ਉਹ ਸਿੰਘ ਦੱਸਣ ਵਿੱਚ ਆਇਆ ਤੂੰ। ਤੇ ਰਜੀਵ ਕਹਿੰਦਾ ਹਿੰਦੂਆਂ ਨੇ ਸਦਰ ਤੋਂ ਕੰਮ ਲਿਆ, ਤੇ ਵਰਿੰਦਰ ਜਲੰਧਰ ਦੇ ਰਹਿਣ ਵਾਲਾ ਜਿੱਥੇ ਭਾਈ ਆਏ ਆ, ਉਹਨੇ ਖਬਰ ਦੇ ਦਿੱਤੀ ਹੈ, ਵਧਾਈ ਭੇਜੀ ਹਿੰਦੂਆਂ ਨੂੰ, ਵਰਿੰਦਰ ਨੇ ਅਖਬਾਰਾਂ ਛੱਪਿਆ। ਤੇ ਸਿੱਖਾਂ ਦੀਆਂ ਕੁੜੀਆਂ ਮੰਗਣਾ ਕਰਨ, ਸਰੂਪ ਸਾੜਨ, ਗੁਰਦੁਆਰੇ ਸਾੜਨ, ਗੱਡੀਆਂ ਸਾੜਨ, ਇੱਜ਼ਤ ਲੁੱਟਣ, ਤੇ ਪ੍ਰਧਾਨ ਮੰਤਰੀ ਦਾ ਮੁੰਡਾ ਤੇ ਅਖਬਾਰਾਂ ਨਾਲ ਹਿੰਦੂ ਉਹ ਵਧਾਈਆਂ ਤੋੜਨ, ਆਪਣਾ ਫਾਰਮੂਲਾ ਕੀ ਹੈ ਭਰਾਵਾਂ ਦਾ, ਅਕਾਲੀ ਦਲ ਦਾ ਫਾਰਮੂਲਾ ਆਪਣਾ ਕੀ ਹੈ? ਜੇ ਦਲ ਖਾਸ ਕਰੇ ਨਾ ਤੇ ਕੋਈ 10 ਮੁੰਡੇ ਸਿੱਖਾਂ ਦੇ ਤੁਰ ਪਏ, ਸਾਡਾ ਵੀ ਉਹਨਾਂ ਨੇ ਕੋਈ ਸਲੰਧ ਨਹੀਂ। ਜੇ ਖਾਲਸਾ ਦਾ ਨਾਰਾ ਲਾ ਦਿੱਤਾ ਕਿਵੇਂ ਸਿੱਖ ਨੇ, ਕੀ ਅਕਾਲੀ ਦਲ ਦਾ ਇਹਦੇ ਨਾਲ ਵੀ ਕੋਈ ਸੰਬੰਧ ਨਹੀਂ? ਜੇ ਜਹਾਜ ਅਗਵਾ ਕਰਕੇ ਕੋਈ ਲੈ ਗਏ ਸਿੱਖਾਂ ਦਾ ਪੁੱਤਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸੰਬੰਧਿਤ ਰੋਸ ਵਗੈਰਾ ਕਰਨ ਵਾਸਤੇ, ਜੇ ਸਾਡਾ ਉਹਨਾਂ ਨਾਲ ਵੀ ਕੋਈ ਸੰਬੰਧ ਨਹੀਂ। ਜੇ ਮੋਟਰਸਾਈਕਲ ਤੇ ਚੜ ਕੇ ਤੇ ਗੁਰੂ ਦਾ ਸਿੱਖ ਤੁਰ ਕੇ ਸ਼ਹੀਦਾਂ ਦਾ ਹੱਕ ਲੈਣ ਵਾਸਤੇ, ਸਾਡਾ ਇਹਨਾਂ ਨਾਲ ਵੀ ਕੋਈ ਸੰਬੰਧ ਨਹੀਂ। ਜਿਹੜੇ ਪਿੰਡਰਾਂ ਵਾਲੇ ਨੇ ਇਹ ਨਿਗਮ ਕਰ ਲਿਆ ਕਿ ਇੱਕ ਦਿਹਾੜੀ ਵਿੱਚ ਘੱਟ ਤੋਂ ਘੱਟ 100 ਸਿੱਖਾਂ ਦੇ ਪੁੱਤਰ ਨੇ ਕੇਸ ਦਾਇਰ ਰਖਾਉਣਾ ਤੇ ਸ਼ਰਾਬ ਛਡਾਉਣੀ ਹੈ, ਤੇ ਅੰਮ੍ਰਿਤ ਛਕਣ ਵਾਲੇ ਪਾਸੇ ਪਰੇ ਨੇ ਪੰਥ ਨਾਲ ਜੋੜਨੇ, ਕੇਸਰੀ ਨਿਸ਼ਾਨ ਸਾਹਿਬ ਦੇ ਥੱਲੇ ਇਕੱਠੇ ਤੇ ਗੁਰੂ ਗ੍ਰੰਥ ਸਾਹਿਬ ਦੇ ਲੜ ਲੈਣੇ ਤੇ ਕਾਲਪੁਰ ਸਾਹਿਬ ਨਾਲ ਜੋੜਨਾ, ਸਾਡਾ ਇਹਦੇ ਨਾਲ ਵੀ ਕਹਿੰਦੇ ਕੋਈ ਸੰਬੰਧ ਨਹੀਂ। ਮੈਂ ਪੈਸੇ ਪੁੱਛਣਾ ਚਾਹੁੰਦਾ, ਫਿਰ ਆਪਣਾ ਸੰਬੰਧ ਕੀ ਬਣਾਇਆ? ਆਪਣੇ ਸਿੱਖਾਂ ਦੇ ਪੁੱਤਰ ਕੋਈ ਕਰਮ ਚੁੱਕਦਾ ਤੇ ਪਾਰਟੀ ਕਹਿੰਦੀ ਸਾਡਾ ਇਹਨਾਂ ਨਾਲ ਸੰਬੰਧ ਕੋਈ ਨੀ, ਹਿੰਦੂਆਂ ਦੇ ਪੁੱਤਰ ਕੋਈ ਮਾੜੇ ਤੋਂ ਮਾੜਾ ਕੰਮ ਕਰਦਾ ਤੇ ਹਿੰਦੂ ਭਗਤ ਨੀ ਕਹਿੰਦਾ ਕਿ ਸਾਡੇ ਇਹਨਾਂ ਨਾਲ ਕੋਈ ਸੰਬੰਧ ਨਹੀਂ। ਤੇ ਆਪਣੇ ਪੜ੍ਹਾਈ ਕਿਹੜੇ ਪਾਠਸ਼ਾਲਾ ਤੋਂ ਸਿੱਖੀ ਹੈ, ਕਿਹੜੇ ਸਕੂਲ ਤੇ ਪੜ੍ਹ ਕੇ ਆਏ ਹੋ? ਕੀ ਆਪਾਂ ਗੁਲਾਮ ਨਹੀਂ? ਪੰਡਤਾਂ ਦੇ ਘਰੇ ਜੰਮੀ ਕੁੜੀ, ਜਨਤਾ ਨੇ ਲੈ ਕੇ ਵੋਟਾਂ, ਹਿੰਦੁਸਤਾਨ ਦੀ ਬਣੀ ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ 1977 ਵਿੱਚ ਉਹਦੇ ਕੀਤੇ ਕਰਮਾਂ ਅਨੁਸਾਰ ਜੱਜ ਸਜ਼ਾ ਦੇਣੇ ਸੁਪਰੀਮ ਕੋਰਟ ਦਾ, ਤੇ ਜੇਲ੍ਹ ਭੁਗਤਣ ਜਾਂਦੀ ਹੈ, ਤੇ ਪਾਉਂਦੇ ਹੋਣ ਸਹਿਯੋਗੀ ਜਹਾਜ ਅਗਵਾ ਕਰ ਲੈਂਦੇ ਰੇਸ ਮੁਜ਼ਾਹਰਾ ਕਰਨ ਵਾਸਤੇ, ਤੇ ਇਹਨਾਂ ਨੂੰ ਇੱਕ ਨੂੰ ਯੂਪੀ ਵਿੱਚ, ਇੱਕ ਨੂੰ ਬਿਹਾਰ ਵਿੱਚ ਸੀਟਾਂ ਮਿਲਦੀਆਂ, ਟਿਕਟਾਂ ਮਿਲਦੀਆਂ। ਤੇ ਜੋ ਸਿੱਖਾਂ ਨੇ ਇਸ ਨੂੰ 14 ਸਤੰਬਰ ਨੂੰ ਚੰਦੇ ਕਲਾ ਵਿੱਚ ਸਾਨੂੰ ਕੁੜੀਆਂ ਦਿੱਤੀਆਂ ਹੋਈਆਂ 2 ਬੱਸਾਂ, ਉਹਨਾਂ ਨੇ ਤੇ ਵਿੱਚ ਪੋਥੀਆਂ ਉਹਨਾਂ ਨੂੰ ਅੱਗ ਲਾ ਕੇ ਸਾੜ ਦਿੱਤਾ, 3 ਲੱਖ ਦਾ ਮਾਲ ਚੰਦੇ ਕਲਾ ਵਿੱਚ ਪੁਲਿਸ ਨੇ ਲੁੱਟਿਆ ਦਿਨ ਦੀਣੀ। ਤੇ ਗੁਰੂ ਤੇ ਸਿੱਖਾਂ ਤੋਂ ਲਾ ਰਿਹਾ ਗਾ ਜਗਿੰਦਰ ਸਿੰਘ ਹੋਣੇ ਤੇ ਉਹ ਰੇਤ ਮੁਜ਼ਾਹਰਾ ਕਰਨ ਵਾਸਤੇ ਜਹਾਜ ਅਗਵਾ ਕਰਕੇ ਲੈ ਗਏ ਤੇ ਉਹਨਾਂ ਨੂੰ ਦੇਸ਼ ਨਿਕਾਲਿਆ। ਤੇ ਪਾਰਲੀਮੈਂਟ ਚ ਸਵਾਲ ਉੱਠਦਾ
ਤੇ ਪਾਕਿਸਤਾਨ ਵਾਲੇ ਨੇ ਕਹਿੰਦੇ ਜਹਾਜ਼ ਦੇ ਅਗਵਾਕਾਰ ਸਾਡੇ ਪੇਸ਼ ਕੀਤੇ, ਉਹਨਾਂ ਨੇ ਫਾਂਸੀ ਲੈਣਾ। ਤੁਸੀਂ ਦੱਸੋ ਨੌਜਵਾਨੋ, ਗੁਰੂ ਤੇ ਸਿੱਖੋ ਪੰਡਤਾਂ ਦੀ ਕੁੜੀ ਵਾਸਤੇ ਜਹਾਜ਼ ਅਗਵਾ ਹੋਵੇ ਤੇ ਸੀਟਾਂ ਮਿਲਦੀਆਂ, ਕੁਰਸੀਆਂ ਮਿਲਦੀਆਂ, ਤੇ ਸਿੱਖਾਂ ਦੇ ਇਸ ਵਾਸਤੇ ਜਹਾਜ਼ ਅਗਵਾ ਹੋਵੇ ਤੇ ਦੇਸ਼ ਨਿਕਾਲਾ ਮਿਲਦਾ। ਪੰਡਤਾਂ ਦੀ ਕੁੜੀ ਇੰਦਰਾ ਵਾਸਤੇ ਜਹਾਜ਼ ਅਗਵਾ ਹੋਵੇ, ਰੇਸ ਮਨਾਰੇ ਵਾਸਤੇ ਐਮਐਲਏ ਫਲੈਟ ਵਿੱਚ ਰਹਿਸ਼ੀ ਕਮਰਾ ਮਿਲਦਾ, ਤੇ ਸਿੱਖਾਂ ਦੇ ਇਸ ਵਾਸਤੇ 4 ਅਗਸਤ ਨੂੰ ਗੁਰਬਖਸ਼ ਸਿੰਘ ਜਹਾਜ਼ ਅਗਵਾ ਕਰਦਾ, ਤਾਂ ਉਹਦੀ ਨਾਟਕ ਟੀਕਾ ਲਾ ਕੇ ਜੇਲ੍ਹ ਚ ਗਾੜੀ ਜਾਂਦੀ ਹੈ। ਬਠਿੰਡੇ ਵਾਲੇ ਤੁਹਾਨੂੰ ਖਾਸ ਕਰਕੇ ਪਤਾ, ਬਠਿੰਡੇ ਜੇਲ੍ਹ ਵਿੱਚ ਜੇਲ੍ਹ ਘੁੱਟ ਰਹੇ ਹਨ। ਪੰਡਤਾਂ ਦੀ ਕੁੜੀ ਵਾਸਤੇ ਜਹਾਜ਼ ਅਗਵਾ ਹੋਵੇ ਇੰਦਰਾ ਵਾਸਤੇ, ਤਾਂ ਦੇਸ਼ ਭਗਤੀ ਦਾ ਖਿਤਾਬ ਮਿਲਦਾ, ਤੇ ਸਿੱਖਾਂ ਦੇ ਇਸ ਵਾਸਤੇ ਜਹਾਜ਼ ਅਗਵਾ ਕੀਤਾ ਜਾਵੇ ਰੇਸ ਮਨਾਰਾ ਕਰਨ ਨੂੰ, ਤਾਂ 20 ਅਗਸਤ ਨੂੰ ਮਨਜੀਤ ਸਿੰਘ ਉਰਫ ਵਸੀਮ ਸਿੰਘ ਪਿੰਡ ਮਹਿਤਾ ਅੰਮ੍ਰਿਤਸਰ ਰਾਜਾ ਸਿੰਘ ਸੀ ਅੱਡੇ ਤੇ, ਉਹਨੂੰ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰਿਆ ਜਾਂਦਾ ਹੈ। ਜੇ ਸਿੱਖਾਂ ਨੇ ਜਹਾਜ਼ ਅਗਵਾ ਕਰਕੇ ਸਾਰਿਆ ਹੁੰਦਾ, ਜਹਾਜ਼ ਦਾ ਕੋਈ ਭੰਨਿਆ ਤੋੜਿਆ ਹੁੰਦਾ, ਜਹਾਜ਼ ਦੀਆਂ ਸਵਾਰੀਆਂ ਨੂੰ ਜ਼ਖਮੀ ਕੀਤਾ ਨਾ ਮਾਰਿਆ ਹੁੰਦਾ, ਤਾਂ ਆਪਾਂ ਮਹਿਸੂਸ ਕਰਦੇ ਕਿ ਸਿੱਖਾਂ ਨੇ ਗੁਨਾਹ ਕੀਤਾ। ਕੇਵਲ ਰੇਸ ਮੁਜ਼ਾਹਰਾ ਕੀਤਾ, ਗੁਨਾਹ ਨਹੀਂ ਕੀਤਾ, ਪਾਪ ਨਹੀਂ ਕੀਤਾ, ਜੋ ਕੀਤਾ ਬਿਲਕੁਲ ਠੀਕ ਕੀਤਾ। ਸਵਾਲ ਇਸ ਚੀਜ਼ ਦਾ, ਇਹ ਹਿੰਦੁਸਤਾਨ ਵਿੱਚ ਆਪਣੇ ਇਸ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਉਹ ਪੰਡਤਾਂ ਦੀ ਕੁੜੀ ਦੀਆਂ ਵੀ ਨਹੀਂ, ਸਿੱਖੋ ਆਪਾਂ ਆਜ਼ਾਦ ਹੈ। ਇਹ ਕਹਿ ਸਕਦਾ ਗੁਰੂ ਕਹਿ ਸਿੱਖ, ਕਿਵੇਂ ਤੁਸੀਂ ਪਿੰਡਾਂ ਵਿੱਚ ਕਹਿੰਦੇ ਕਿ ਅਸੀਂ ਆਜ਼ਾਦੀ ਨਾਲ ਜਾ ਰਹੇ ਹਾਂ, ਪਾਰਲੀਮੈਂਟ ਵਿੱਚ ਵੀ ਨਾਅਰੇ ਲੱਗ ਰਹੇ ਹੈ, ਰਾਸ਼ਟਰਪਤੀ ਭਵਨਾਂ ਵਿੱਚ ਵੀ ਲੱਗ ਰਹੇ ਹੈ, ਸਾਡੇ ਅਖਬਾਰਾਂ ਵਾਲੇ ਵੀਰ ਵੀ ਕਹਿ ਰਹੇ ਹੈ ਹਿੰਦੂ ਸਿੱਖ ਏਕਤਾ, ਹਿੰਦੂ ਸਿੱਖ ਏਕਤਾ, ਜਿਹੜੇ ਆ ਝੰਡਾ ਫੜ ਕੇ ਕੂਕੀ ਜਾਂਦੇ ਹੈ। ਮੈਂ ਪੁੱਛਣਾ ਚਾਹੁੰਦਾ, ਮੇਰੇ ਕੋਲ ਬੋਲਦਾ ਸਵਾਲ ਹੈ, ਕੁਝ ਬਾਕੀ ਹੋਰ ਵੀ ਕਰਾਂਗਾ, ਇਹ ਮੇਰਾ ਉੱਤਰ ਦੇਣੇ ਕੋਈ ਤਾਂ ਆਪਣਾ ਸਿਰ ਵਧਾ ਕੇ ਤੁਹਾਨੂੰ ਦੇ ਦਿਆਂਗਾ। ਹਿੰਦੁਸਤਾਨ ਦੇ ਇੱਕ ਹਿੰਦੂ ਨੇ ਕਰੇ ਕਿਸੇ ਅਖਬਾਰ ਚ ਖਬਰ ਦਿੱਤੀ ਹੈ ਕਿ ਸਿੱਖ ਹਿੰਦੂ ਏਕਤਾ, ਹਿੰਦੂ ਸਿੱਖ ਏਕਤਾ ਤਾਂ ਹੁੰਦਾ, ਸਿੱਖ ਹਿੰਦੂ ਏਕਤਾ ਕਰੇ ਅਖਬਾਰ ਚ ਆਇਆ ਕਿਵੇਂ? ਤੂੰ ਸਿੱਖ ਦਾ ਨਾਂ ਪਹਿਲਾਂ ਲਿਖਣਾ, ਜੇ ਇਹਦੀ ਗਲੀ ਮਾਰ ਦਿੱਤੀ, ਜੇ ਇਹਦਾ ਸਿੱਖ ਦਾ ਨਾਂ ਪਹਿਲਾਂ ਲਿਖ ਦਿੱਤਾ, ਇਹਨਾਂ ਮਾੜਾ ਸਮਝਦੇ ਹੈ, ਇੰਨਾ ਅਤਿਆਚਾਰ ਹੈ। ਤੇ ਸਿਖਲਾਈ ਦਿੱਤੀ ਹੈ ਹਿੰਦੂਆਂ ਨੇ, ਤੇ ਸਿੱਖੇ ਸਿੱਖ ਸਿੱਖਣ ਵਾਲੇ ਨੂੰ ਤਸੀਹੇ ਤੇ ਸਿਖਾਉਣ ਵਾਲੇ ਨੂੰ ਕੁਰਸੀਆਂ, ਏਡੀ ਵੱਡੀ ਬੇਇਨਸਾਫੀ ਕੀ ਹੋਵੇ ਜੀ? ਹੋਰ 37 ਸਾਲ ਹੋ ਗਏ ਹਿੰਦੁਸਤਾਨ ਆਜ਼ਾਦ ਹੋਏ ਨੂੰ, ਸਿੱਖਾਂ ਨੂੰ ਨਹੀਂ, ਹਿੰਦੁਸਤਾਨ ਆਜ਼ਾਦ ਹੋਏ ਨੂੰ। 37 ਸਾਲਾਂ ਵਿੱਚ ਮੇਰਾ ਚਾਰ ਹੁੰਦਾ ਸਾਰੀ ਗੌਰਮੈਂਟ ਨੂੰ ਤੇ ਸਾਰੀ ਹਿੰਦੁਸਤਾਨ ਦੀ ਜਨਤਾ ਨੂੰ, ਖਾਸ ਕਰਕੇ ਹਿੰਦੂ ਸਾਮਰਾਜ ਨੂੰ ਤੇ ਅਖਬਾਰਾਂ ਵਾਲੇ ਵੀ ਇਹਨਾਂ ਨੂੰ ਬੇਨਤੀ ਕਰਾਂਗਾ, ਇਹ ਚੈਲੰਜ ਮੇਰਾ ਅਖਬਾਰਾਂ ਚ ਛਾਪਣ ਦੀ ਕੋਸ਼ਿਸ਼ ਕਰੇ ਜੇ ਦੇਰ ਹੈ ਤੇ। ਹਿੰਦੁਸਤਾਨ ਦੀ ਮਿਲਟਰੀ ਵਿੱਚ ਕਿਸੇ ਵੀ ਸਿੱਖ ਅਫੀਸਰ ਨੇ ਕਿਸੇ ਹਿੰਦੂ ਨੌਜਵਾਨ ਨੂੰ ਇੱਕ ਨੂੰ ਮੌਤ ਦੇ ਘਾਟ ਉਤਾਰੇ ਤੇ ਸਬੂਤ ਦੇ। ਮਿਲਟਰੀ ਵਿੱਚ ਹਿੰਦੂ ਸਿੱਖ ਨੌਜਵਾਨ ਅਫੀਸਰ ਨੇ ਹਿੰਦੂ ਨੌਜਵਾਨ ਸਿਪਾਹੀ ਨੂੰ ਇੱਕ ਨੂੰ ਵੀ ਮੌਤ ਦੇ ਘਾਟ ਉਤਾਰੇ ਗੋਲੀ ਮਾਰ ਕੇ ਤੇ ਦੱਸੋ। ਪਰ ਸਿੱਖਾਂ ਨੂੰ ਕੀ ਹੋ ਰਿਹਾ? ਅਟਾਰੀ ਬਾਰਡਰ ਤੇ ਸਤੇਨਗੜ ਗੁਆਚ ਗਈ ਹਿੰਦੂ ਦੀ, ਪਕੜ ਲਿਆ ਸੀਤਲ ਸਿੰਘ ਨੇ, ਉਹਦੇ ਮੂੰਹ ਵਿੱਚ ਕੁੱਤੇ ਦਾ ਵਿਸ਼ਟਾ ਪਾਇਆ ਜਿਉਂਦੇ ਦੇ, ਅੱਖਾਂ ਵਿੱਚ ਲਾਲ ਮਿਰਚਾਂ ਪਾਈਆਂ, ਅੰਦਰ ਮਿਰਚਾਂ ਪਾਈਆਂ, ਬਾਹਾਂ ਪੱਛਣੇ ਨਾਲ ਚੀਰ ਕੇ ਲੂਣ ਨਾਲ ਭਰੀਆਂ, ਤੇ ਚਿੱਕਰ ਦੀਆਂ ਪੈਰੀਆਂ ਵੱਢ ਕੇ ਕੰਡਾਂ ਲਾਈਆਂ, ਉਹ ਵਿਛਾ ਕੇ ਉਹਦੇ ਸਿਰ ਦੀ ਮਿੱਟੀ ਤੇ ਫੜ ਕੇ ਘਸੀਟੀਆਂ ਖਿੱਚੇ ਉਸਨੂੰ, ਉਹਦੀ ਮੌਤ ਹੋ ਗਈ। ਜਿਹੜੇ ਪੋਸਟਮਾਰਟਮ ਕੀਤਾ, ਅੱਧਾ ਕਿਲੋ ਲਾਲ ਮਿਰਚਾਂ ਉਹਦੇ ਅੰਦਰੋਂ ਨਿਕਲੀਆਂ, ਉਹ ਡਾਕਟਰ ਦੀ ਰਿਪੋਰਟ ਵੇਖ ਲਏ ਤੇ FIR ਦਾ ਮੁਕੱਦਮਾ ਵੀ ਵੇਖ ਲਏ। ਤੇ ਜਿਹੜੇ ਪੀਪੀ ਪ੍ਰਦੇਸ਼ ਸਤੇਨਗੜ੍ਹ ਡਰੋਨ ਤੇ ਗੰਦੇ ਨਾਲ ਤੇ ਸੋਮ ਨਾਲ ਤੇ ਉਹ ਸਤੇਨਗੜ੍ਹ ਤਾਂ ਲੱਭ ਗਏ ਹਿੰਦੂ ਨੇ, ਜਾਂ ਸੀਤਲ ਸਿੰਘ ਸਿੱਖਾਂ ਦਾ ਦੇ ਰਹੇ ਹਿੰਦੂ ਸਤੇਰਤਾ ਵਾਲੇ ਦੋ ਬਾਰ ਨੇ ਗੁਆਚੀਆਂ ਮੇਰ ਚੁੱਟ ਕੇ ਮਾਰ ਦਿੱਤਾ ਪਿਆਰਾ ਸਿੰਘ ਫਿਰੋਜ਼ਪੁਰ ਜ਼ਿਲ੍ਹੇ ਦਾ ਤੇ ਤਲਾਸ਼ੀ ਲਈ, ਤੇ ਦੋਵੇਂ ਬਾਰ ਨਾਲ ਰਾਇਫਲ ਦੀਆਂ ਨਿਕਲੀਆਂ ਹਿੰਦੂ ਦੀ ਬਾਰ ਚੁੱਚ, ਉਹਨੂੰ ਇੱਕ ਘੰਟੇ ਦਾ ਵੀ ਪਿੱਠੂ ਨਹੀਂ ਲਾਇਆ। ਹਿੰਦੂ ਸਿੱਖ ਏਕਤਾ ਕੀ ਵਿਤਕਰਾ ਨਹੀਂ?
कि यह गुलामी की निशानी नहीं। फैडरेशन के मुंडे ने फड़ के उठिया लटका छड़िया कि पंजाब ने कितनी हिंदुओं ने मुंडे विद्यार्थी फड़ के जेल च दिता। एडो मेटा विक्र होर की है ये तसीहे दिते ने केवल सिखा ने कि हिंदू पंजाब के जिते सिखा की बहुत गिनती है कि इस थान एक भी हिंदू ने मूह गऊ का हड दिता छत्तीस साल के सिख ने। जसवीर सिंह ने पिंड चिपचीती तहसील मोगा जिला फरीदकोट गुरद्वारे का ग्रंथी जथे का मंदिर तेरे को कुछ नहीं निकलिया केवल शक पै गई कि इतने सिख होंगे सिंह होंगे है जिन्होंने अपना खिताब गौरमेंट ने दिते है ओर पकड़ के छाती से बह के सियाम सिंह सिपाही ने तेरे मूह थुकया तो मूह च तमाकू पो रहा यह हिंदू सिख एकता शांति जन्म रहेगा कि शब्द जन्म रहेगा। जमीर सिंह पिता का नाम तारा सिंह पिंड इटा वाली जिला फरीदकोट मोगे खड्डी बोलने का कम करते हैं कोई चीज बराबर नहीं हुई तेरा पग इतों चीर के मोटे थान तो अवी चर्बी विचों कढ के बरीक लून रगड़ के ओनू भर के अपने ताकी नाल बन दिता तो मुंडा हम बनी होना परस मेरे को इतों गया और दहल पुष्ट हो गया हिंदू सिख एकता वैसे सिखो किसी भी हिंदू सिख एकता है कि यह गौरमेंट तुम यह नहीं दे रही बलवान किसी मर देते वाला साढ़े ने खास करके खिलाड़ों वाले भरावों को यह मुक्ति की बेनती जरूर करनी चाहता है क्योंकि कई बार मेरा घट जाता है तो रिपोर्टा इतने मेरे जाने बड़िया विरुद्ध के आधार पर कई बार शिकार हो रहे हैं प्रेमी बलवान सिंह मर देते वाला पुलिस ने पकड़ लिया जज ने पेशी हुई जज ने हुक्म किया कि डाक्टरी मुआयना कराया जाए और डाक्टरी मुआयना कराने के थान मौत ने घाट उतारिया गया मौत ने घाट उतारिया कि एक एक पोता फौरिया के नाल डॉक्टर ने कुट कुट के डांडा ने तोड़िया सभी लाते भी तोड़ी उंगल वर्गिया सराखा ले रही सीखा पत्तियां मोटिया करके गर्म पेट में भी तिना थाना तो लगाइया मैं अच्छी सत्कार कराया उन्हें तो शरण कराया सुन के भी मैं कह रहा किसी को उन्हें मथा इतने सारे गर्म सीखा मेरे सराखा नाल फिर उन्हें मौत में घाट उतारिया जोड़ा कहते भी मुकदमे अदालत जाने का हाथी कुछ नहीं करना चाहिए तो जोड़ा मुकदमा अदालत गया उसके बारे गवर्नमेंट ने की किया कि जज का हक मनो गुरमीत सिंह राह बंद कांड फड़िया गया तेरे हथा ने सारे ने जमीर न तेरे के त्रास के खिचे गए एक न तोड़ के जीने का उपर लोन पुटिया गया फिर दूजा तोड़ के दूजे में चुकया गया तो कहेंगे की रहे इको गल कहेंगे रहे कि तू कह रहे पंडरा वाले ने बन दिता उन्हें उत्तर की दिता कि मैं तो जो कुछ लिया करूंगी कर लिया तो वाहगुरु के बिना ने पुरख्या नहीं तो जिसने उन्हें मैं सारे तोड़ दिते और अपने निर्देशा उन्होंने कृपा करे संत ने जलंधर एस एस पी बना देखा ਇਹਨੇ ਵਾਰਨੈਸ ਕੀਤੀ ਮੇਰੇ ਕੋਲ ਸਬੂਤ ਹੈ ਅਸੀਂ ਤਾਂ ਮੀਂਹ ਤੋਂ ਪਲਟਾਉਣ ਨਿਕਲੇ ਸਮਾਂ ਤੇ ਹੋਣ ਲਈ ਬਹੁਤ ਵੱਡਾ ਸਬੂਤ ਹੈ ਮਜ਼ਬੂਤੀ ਮੇਰਾ ਇਹਨੇ ਵਾਰਨੈਸ ਕੀਤੀ ਰਹਿ ਚੁੱਕੇ ਪੰਜਾਬ ਦੇ ਮੁੱਖ ਮੰਤਰੀ ਜੱਟੀ ਦੇ ਦਰਬਾਰੇ ਨੂੰ ਕਿ ਇਹਨੇ ਮੈਂ ਸਾਰੇ ਤੋੜ ਦਿੱਤੇ ਜੇ ਤੁਸੀਂ ਇਹ ਦਿੱਤੇ ਹੈ ਇਹ ਬਿਨਾ ਵਾਹਿਗੁਰੂ ਤੋਂ ਕੁਝ ਨੀ ਕਹਿੰਦਾ ਹੋਰ ਕੀ ਕਰੀਏ ਉਹ ਕਹਿੰਦਾ ਹੁਣ ਇਹਨੂੰ ਗੋਲੀ ਮਾਰ ਦਿਓ ਇਸ ਤਰੀਕੇ ਨਾਲ ਇਹਨੂੰ ਮਾਰਿਆ ਗਿਆ ਅਮਰਜੀਤ ਸਿੰਘ ਦਰੋੜੀਵਾਲ ਦਾ ਕੀ ਹਾਲ ਕੀਤਾ ਬਲਜੀਤ ਸਿੰਘ ਦਾ ਕੀ ਹਾਲ ਕੀਤਾ ਬਾਕੀ ਹੋਰ ਕਿਤਨੇ ਸਿੰਘ ਸ਼ਹੀਦ ਹੋਏ ਆ ਪਕੜ ਕੇ ਜਿਹੜਾ ਕਹਿੰਦੇ ਨੀ ਕਿ ਕਾਨੂੰਨ ਕਿਸੇ ਨੂੰ ਹੱਥ ਚ ਨੀ ਲੈਣ ਦੇਣਾ ਜਨਤਾ ਨੂੰ ਤਾਂ ਕਾਨੂੰਨ ਹੱਥ ਚ ਨੀ ਲੈਣ ਦੇਣਾ ਤੇ ਗੌਰਮੈਂਟ ਨੂੰ ਕੀ ਹੈ ਪਰਮਿਟ ਲੈ ਕੇ ਦਿੱਤਾ ਹੱਥ ਚ ਕਾਨੂੰਨ ਰੱਖੇ ਇਹ ਪੁਲਿਸ ਨੇ ਹੱਥ ਦਾ ਆਪਣਾ ਕਾਨੂੰਨ ਹੈ ਪੁਲਿਸ ਦਾ ਕੰਮ ਹੈ ਮਜ਼ਰੂ ਨੂੰ ਪਕੜ ਕੇ ਜੱਜ ਦੇ ਹਵਾਲੇ ਕਰਨਾ ਤੇ ਜੱਜ ਦਾ ਕੰਮ ਨੂੰ ਸਜ਼ਾ ਦੇਣ ਤੇ ਫਾਂਸੀ ਚਾੜਦੇ ਨੇ ਤੇ ਚਾਹੇ ਉਹਨੂੰ ਬਰੀ ਕਰ ਦੇ ਤੇ ਪੁਲਿਸ ਨੇ ਕਿੱਥੇ ਪਰਮਿਟ ਲਿਆ ਇਸ ਕਾਨੂੰਨ ਦਾ ਵੀ ਅਸੀਂ ਗੋਲੀਆਂ ਨਾਲ ਭੁੱਲਣਾ ਏਡੀ ਵੱਡੀ ਬੇਇਨਸਾਫੀ ਤੇ ਧੱਕਾ ਹੋਰ ਕਿੱਥੇ ਦੱਸੋ ਪੰਡਤਾਂ ਦੇ ਘਰੇ ਜੰਮਿਆ ਜੋ ਮਰਜ਼ੀ ਕਰੇ ਤੇ ਸਿੱਖਾਂ ਦੇ ਘਰੇ ਜੰਮਿਆ ਮੁੰਡਾ ਬੋਲ ਵੀ ਨਹੀਂ ਸਕਦਾ
ਇੱਥੇ ਬਹੁਤ ਗੁਲਾਮੀ ਆਪਣੇ ਤੇ ਕੀ ਹੋਵੇਗੀ। ਇੱਕ ਸਵਾਲ ਹੋਰ ਹੈ ਕਿ ਭਾਈ ਕਿਸੇ ਨੂੰ ਲੱਗਦਾ ਗੁਰਮੁਖੋ, ਹਿੰਦੁਸਤਾਨ ਵਿੱਚ ਸੈਂਤੀਆਂ ਸਾਲਾਂ ਵਿੱਚ ਹਿੰਦੀ ਬੋਲਣ ਵਾਸਤੇ, ਹਿੰਦੀ ਭਾਸ਼ਾ ਦੇ ਆਧਾਰ ਤੇ ਸੂਬਾ ਬਣਾਉਣ ਵਾਸਤੇ, ਹਿੰਦੀ ਇੱਕ ਵੱਖਰੀ ਕੌਮ ਪਾਉਣ ਵਾਸਤੇ, ਹਿੰਦੀ ਬੋਲਦੇ ਇਲਾਕਿਆਂ ਵਿੱਚ ਵਗ ਰਹੇ ਦਰਿਆਵਾਂ ਦੇ ਪਾਣੀ ਦੀ ਪ੍ਰਾਪਤੀ ਵਾਸਤੇ, ਹਿੰਦੂ ਧਾਰਮਿਕ ਸ਼ਹਿਰ ਨੂੰ ਪਵਿੱਤਰ ਦਰਜਾ ਦੇਣ ਵਾਸਤੇ, ਹਿੰਦੂ ਧਾਰਮਿਕ ਮੰਦਰਾਂ ਦੇ ਨਾਂ ਉੱਪਰ ਗੱਡੀ ਦਾ ਨਾਂ ਰਖਵਾਉਣ ਵਾਸਤੇ, ਹਿੰਦੂ ਧਾਰਮਿਕ ਚਨਕ ਜਲੇਊ ਗਲਤ ਪਾ ਕੇ ਜਹਾਜ਼ ਤੇ ਚੜ੍ਹਨ ਵਾਸਤੇ, ਹਿੰਦੂ ਬੋਲਦੇ ਇਲਾਕਿਆਂ ਚ ਲੱਗੇ ਹਾਰਡਵਰਕ ਤੇ ਕੰਟਰੋਲ ਕਰਨ ਵਾਸਤੇ, ਦਾਂ ਬਣਾਉਣ ਦੀ ਮਨਜ਼ੂਰੀ ਲੈਣ ਵਾਸਤੇ, 36 ਸਾਲਾਂ ਵਿੱਚ ਇੱਕ ਘੰਟੇ ਦੀ ਕਾਰਜ ਕਿਸੇ ਹਿੰਦੂ ਐਜੂਕੇਸ਼ਨ ਦੇ ਰੂਪ ਵਿੱਚ ਮੋਰਚੇ ਦੇ ਰੂਪ ਵਿੱਚ ਕੱਟੀ ਹੈ ਤੇ ਉੱਤਰ ਦੋ। ਚਾਹੇ ਕੋਈ ਸੈਂਟਰ ਦਾ ਵਜ਼ੀਰ ਉੱਤਰ ਦੇ ਦੇਵੇ, ਚਾਹੇ ਹਿੰਦੁਸਤਾਨ ਦਾ ਕੋਈ ਸੁਧਾਰ ਮੰਦੀ ਉੱਤਰ ਦੇ ਦੇਵੇ, ਪਰ ਰੋਚ ਕੀ ਹੋ ਰਿਹਾ ਹਿੰਦੂ ਸਥਿਰਤਾ ਬਾਰੇ, ਪੰਜਾਬੀ ਬੋਲਣ ਵਾਸਤੇ ਪੰਜਾਬੀ ਸੂਬਾ ਲੈਣ ਵਾਸਤੇ ਪੱਗ ਵਾਲਿਆਂ ਨੂੰ 57,000 ਨੂੰ ਅੰਦਰ ਜਾਣਾ ਪਿਆ। ਜਿੰਨਾ ਤੁਸੀਂ ਮੰਗ ਕੀਤੀ ਹੈ ਸੂਬੇ ਦੀ, ਉਹਨਾਂ ਦਾ ਸੂਬਾ ਹੁਣ 84 ਤੱਕ ਲੜਨਾ ਤੁਰਿਆ ਫਿਰਦਾ, ਤੇ ਜਿੰਨਾ ਮੰਗ ਨਹੀਂ ਕੀਤੀ ਉਹਨਾਂ ਨੂੰ ਹਰਿਆਣਾ ਤੇ ਹਿਮਾਚਲ ਉਹਨਾਂ ਨੇ ਜਿੱਥੇ ਤੁਰਿਆ ਤੁਰਿਆ ਹੀ। ਜਿਹੜਾ ਮੰਗਦਾ ਉਹਨੂੰ ਦਿੰਦੇ ਕੁਝ ਨੀ, ਜਿਹੜਾ ਮੰਗਦਾ ਨੇ ਝੁਲਝ ਪੈਂਦੇ ਨੇ ਮੈਨੂੰ ਮੰਮੀ ਕਿ ਉਹ ਵਿਕਰਾ ਨੇ ਉਹ ਕਿਉਂ ਨੀ ਪੂਰਾ ਕੀਤਾ। ਇੱਥੇ ਸਿੱਖਾਂ ਦੀ ਬਹੁਤ ਗਿਣਤੀ ਸੀ, ਉੱਥੇ ਹਿੰਦੂਆਂ ਦੀ ਬਹੁਤ ਗਿਣਤੀ ਹੈ, ਇਹ ਪ੍ਰਤੱਖ ਮਿਸਾਲ ਹੈ ਤੁਹਾਡੇ ਸਾਹਮਣੇ। ਹਰਿਮੰਦਰ ਸਾਹਿਬ ਦੇ ਨਾਂ ਉੱਪਰ ਗੱਡੀ ਦਾ ਨਾਂ ਰਖਾਉਣ ਵਾਸਤੇ, ਸ਼ਹਿਰ ਨੂੰ ਪਵਿੱਤਰ ਦਰਜਾ ਦਵਾਉਣ ਵਾਸਤੇ, ਸਿੱਖ ਇੱਕ ਵੱਖਰੀ ਕੌਮ ਹੋਣ ਵਾਸਤੇ, ਟ੍ਰਾਂਸਮੀਟਰ ਲਾ ਕੇ ਦਰਬਾਰ ਸਾਹਿਬ ਜਿੱਥੇ ਗੁਰਬਾਣੀ ਦਾ ਪ੍ਰਸਾਰਨ ਕੀਰਤਨ ਕਰਨ ਵਾਸਤੇ, ਸਿੱਖਾਂ ਦਾ ਧਾਰਮਿਕ ਅੰਗ ਚਿੰਨ ਨਹੀਂ, ਸਿੱਖਾਂ ਦਾ ਧਾਰਮਿਕ ਅੰਗ ਕਿਰਪਾਨ ਗਾਤਰੇ ਪਾ ਕੇ ਜਹਾਜ਼ ਤੇ ਚੜ੍ਹਨ ਵਾਸਤੇ, ਪੰਜਾਬੀ ਬੋਲਦੇ ਇਲਾਕਿਆਂ ਵਿੱਚ ਵੀ ਵੱਧ ਰਹੇ ਦਰਿਆਵਾਂ ਦੇ ਪਾਣੀ ਦੀ ਪ੍ਰਾਪਤੀ ਵਾਸਤੇ, ਹਾਰਡਵਰਕ ਤੇ ਕੰਟਰੋਲ ਕਰਨ ਵਾਸਤੇ, ਡੈਮ ਬਣਾਉਣ ਦੀ ਮਨਜ਼ੂਰੀ ਲੈਣ ਵਾਸਤੇ, ਤੇ ਸਿੱਖਾਂ ਨੇ ਦੋ ਦੇਸ਼ਾਂ ਦੀ ਨਾਗਰਿਕਤਾ ਪ੍ਰਾਪਤ ਕਰਨ ਵਾਸਤੇ, 2,00,000 ਤੋਂ ਵੱਧ ਗ੍ਰਿਫਤਾਰੀ ਦੇ ਦਿੱਤੀ ਹੈ ਤੇ 200 ਤੋਂ ਉੱਪਰ ਸ਼ਹੀਦ ਹੋ ਚੁੱਕੇ ਹੈ, ਤੇ ਅਜੇ ਹਿੰਦੁਸਤਾਨ ਦਾ ਪ੍ਰੈਸ ਕੂਕ ਰਿਹਾ ਕਿ ਸਿੱਖ ਫਿਰ ਕਰਦੇ ਉੱਤੇ। ਕੀ ਕਾਰਨ ਹੈ? ਤੁਸੀਂ ਪਾਣੀ ਦੀ ਘੁੱਟ ਲੈਣੀ ਹੈ ਤੇ ਤੁਹਾਨੂੰ ਖੂਨ ਦਾ ਇੱਕ ਗਲਾਸ ਭਰ ਕੇ ਲੈਣਾ ਪੈਂਦਾ ਹਿੰਦੂਆਂ ਨੂੰ। ਹਿੰਦੂਆਂ ਨੇ ਖੂਨ ਦਾ ਗਲਾਸ ਲੈਣਾ ਤੇ ਪਾਣੀ ਦੀ ਘੁੱਟ ਵੀ ਲੈਣੀ ਪੈਂਦੀ, ਇਹ ਹਿੰਦੂ ਸਿੱਖ ਏਕਤਾ ਹੈ। ਇਹਦਾ ਕੋਈ ਉੱਤਰ ਹੈ ਤੇ ਜੋੜੋ। ਇੱਕ ਮੇਰੇ ਬਾਰੇ ਚੱਲਦਾ ਹੈ, ਆਖਿਰ ਇਹ ਗੌਰਮੈਂਟ ਨੂੰ ਪਾ ਛੱਡ ਦਿੱਤਾ ਕਿ ਰਲਿਆ ਹੈ। ਮੇਰੇ ਤੇ ਪ੍ਰਸ਼ਨ ਹੈ, ਜੇ ਤਾਂ ਮੇਰੀ ਗਲਤੀ ਸੀ ਤੇ ਮੈਨੂੰ ਗੌਰਮੈਂਟ ਨੇ ਤਾਂ ਫੜਿਆ ਸੀ ਤੇ ਮੈਨੂੰ ਗੌਰਮੈਂਟ ਜਵਾਬ ਦੇ ਲਈ ਛੱਡਿਆ ਕਿਉਂ? ਤੇ ਜੇ ਮੇਰੀ ਗਲਤੀ ਕੋਈ ਨਹੀਂ ਸੀ ਤੇ ਮੈਨੂੰ ਫੜਿਆ ਕਿਉਂ? ਮੰਤਰੀ ਨੇ ਕੀਤੀ ਨੀ, ਮੈਂ ਜੱਜ ਵੀ, ਮੈਂ ਕਿਸੇ ਮੰਤਰੀ ਵੀ, ਮੰਤਰੀ ਜ਼ਰੂਰ ਮੰਤਰ ਕਰਦੇ ਰਹੇ ਬਣ ਗਿਆ। ਜੇ ਗੁਨਾਹ ਸੀ ਤੇ ਛੱਡਿਆ ਕਿਉਂ? ਗੁਨਾਹ ਨਹੀਂ ਸੀ ਤੇ ਫੜਿਆ ਕਿਉਂ? ਵਰੰਤ ਮੇਰੇ ਜਾ ਰਹੀ ਸੀ ਜਾ ਕੇ ਬੱਸਾਂ ਨੇ, ਜੇ ਮੇਰੇ ਵਰੰਤ ਜਾ ਰਹੀ ਸੀ ਤੇ ਬੱਸਾਂ ਕਿਹੜੇ ਕਾਨੂੰਨ ਦੇ ਅਧੀਨ ਫੜੀਆਂ? ਵਰੰਤ ਮੇਰੇ ਜਾ ਰਹੀ ਸੀ ਤਾਂ ਕੁਝ ਗ੍ਰੰਥਾਂ ਵਿੱਚ, ਜੇ ਮੇਰੇ ਵਰੰਤ ਜਾ ਰਹੀ ਸੀ ਤਾਂ ਕੁਝ ਗ੍ਰੰਥਾਂ ਨੂੰ ਕਿਸ ਕਾਨੂੰਨ ਦੇ ਅਧੀਨ ਫੜੇ? ਤੁਹਾਨੂੰ ਕਹਿੰਦਾ ਕਿ ਕਾਨੂੰਨ ਕਹਿੰਦਾ ਜਿਹੜਾ ਧਰਤੀ ਦਾ ਬਣਿਆ ਹੋਇਆ ਹੈ ਕਿ ਜਿਸ ਮਨੁੱਖ ਤੇ ਕੋਈ ਕੇਸ ਹੋਵੇ ਉਹਦੇ ਪਹਿਲਾਂ ਦੱਸਿਆ ਜਾਂਦਾ ਭਾਈ ਤੇਰੇ ਤੇ ਦੋਸ਼ ਤੇ ਪੇਸ਼ ਹੋਏਗਾ, ਜੇ ਪੇਸ਼ ਨਾ ਹੋਵੇ ਤੇ ਫਿਰ ਇਹਨੇ ਵਰੰਟ ਜਾਰੀ ਕੀਤੇ ਜਾਂਦੇ ਆ ਕੁਰਸੀ ਦੇ, ਜਦੋਂ ਫਿਰ ਵੀ ਪੇਸ਼ ਹੋਏ ਫਿਰ ਧਨੌੜਾ ਕਰਾੜ ਦੇ ਉੱਪਰ ਮਾਰਿਆ ਜਾਂਦਾ। 9 ਤਾਰੀਖ ਨੂੰ ਮਰਦਾ ਲਾ ਲਾ ਗਲਤ ਮਿਲੇ ਨੇ, ਤੇ 12 ਤਾਰੀਖ ਨੂੰ ਮੇਰੇ ਵਰੰਟ ਜਾਰੀ ਹੁੰਦੇ ਆ, 14 ਤਾਰੀਖ ਨੂੰ ਕਾਂਡ ਵਾਪਰਦਾ ਚੰਦੋ ਕਲਾ ਚ, ਤੇ 16 ਸਤੰਬਰ ਨੂੰ 4 ਵਜੇ ਸ਼ਾਮ ਨੂੰ ਮੈਨੂੰ ਵਰੰਟਾਂ ਦੀ ਰਸੀਦ ਦਿੱਤੀ ਜਾਂਦੀ ਹੈ। ਇਹ ਵਰੰਟਾਂ ਨਾਲ ਹੀ ਜੋ ਰਸੀਦ ਹੈ ਉਹ ਵਿਖਾਉਣ ਤੋਂ ਪਹਿਲਾਂ ਇਹ ਸਾਰਾ ਨੁਕਸਾਨ ਕਿਸ ਕਾਨੂੰਨ ਦੇ ਅਧੀਨ ਇਹਨਾਂ ਨੇ ਕੀਤਾ ਦੌਰ ਵਿੱਚ ਨੇ, ਇਹਦਾ ਉੱਤਰ ਦੇ ਦਿਓ। ਤੇ ਬਾਹਰ ਪ੍ਰਚਾਰ ਨਿਕ ਕੀ ਹੋ ਰਿਹਾ ਕਿ ਪੰਦਰਾਂ ਸਰਕਾਰੀਆਂ
जी पिंडरा कांग्रेस में लड़ गया, यह भी फलाने के विरुद्ध बोलता है, फलाने की उपज है, मैं उपज हाँ तो उसके गुरु गोबिंद सिंह साहब की उपज है, मेरा पुत है। बाकी मतों कोई ख्याल करे तो लीडर वजीर मैंने अपना बना ले रहा है। हाँ कई ये कहेंगे कि पिंडरा वाला फलाने की कोई च पै गया, पिंडरा वाले ने फलाने में खरीद लिया, ये गल ठीक है, मैं खरीदिया भी जा चुका है तो मैं झोली च भी पै चुका है, मैं झोली च पै पंजा प्यारियों जो अमृत छके है झोली च पै सतखंड वासी संत बाबा गुरबचन सिंह जी खालसा पिंडरा वाले, संत बाबा करतार सिंह जी खालसा पिंडरा मचे वाले, तो गुरु की साहब संगत तेरी झोली च पैर है, तो जोड़ा खरीदया है मैनू खरीदया जहाज अगवा करने वाले ने, मैनू खरीदया मोटर छेटर वाले ने, मैनू खरीदया जिन्होंने शहीदों ने बदला लिया उन्होंने, तो पैसे वाले मैं ख्याल करो तो कुर्सी वाले तो लीडरी वाले तो वजीर वाला मैं खरीद लेगा, तो कुर्सी वाले खरीद सकते हैं, तो जो भी साल का पढ़ रहे हैं तो अरदास करके सीस पड़ी से रख के तीन मील तुर के उसे पहुंच के अपने पर्न पूरा करके इसे बराली वर्ग ने छाल चुकानी है, वो टकसाल जो खरीदी गई तो कुल दुनिया खरीदी जाएगी, तो कहे पाल जी नहीं है राजनीतिक बंदे से किसी पार्टी वाले कोई जो पंद्रह वाले को खरीद लेंगे, तो स्यापा ने तो यही होंगे पंद्रह वाला सरकार गया, पंद्रह वाला कांग्रेस भी उपज, पंद्रह वाला पंथ का दबार, तो खुसरे तुम भी बने बैठे गुस्सा मेरा ना करो, पहले सौ लो पिछले पाए लड़ते हो, खुसरे तुम भी बने हो, मेरा काम है अमृत छकाना, मेरा काम है कथा करनी, मेरा काम है हिंदू आज धर्म च पक्का रहे, वास्तव में जो विचार करिए तो हिंदू जमदा ही कोई नहीं, तो तुम पढ़े लिखे भी यह गल ना हूं तो सहमत नहीं, सारी सपोरी सुन के तुम मनना पैना है, वे वे मनो अगे अपनी कर्म आई मन दो, तो किसी ना स्यापा पाग तो मिल चुके, असल सिख हिंदुओं ने तंग है, हिंदू वे भाई है तो छोटे भाई है, तो किए पढ़ाया तुम्हें, हिंदू तो जमदा ही नहीं तो भाई किए बन गया, 30 करोड़ देवता, 9 करोड़ देवी है, 1.25 लाख पैगंबर है, 52 वीर है, 84 सिद्ध है, 6 जति है, 9 नाथ है, 64 जोगनी है, 43 पद्म दैत है, तो सिखा ने मत मुताबिक 10 गुरु है, कोई दुनिया का पढ़िया लिखा फिलासफर यह दस सकता किसी ने किसी का कटाया हो, एक ने केस मुन्ने सिद्ध करो, जो इब्राहिम वर्ग ने मुन्ने जनानी ने दम दिता, सिख की निशानी है मुढ़ली केस से दौड़ है, हिंदू की निशानी की है, हिंदू वैसे अरबी भाषा है, अरबी के चोर न हिंदू कहते हैं, जो चोर रहने से रहने, जो ने जमे हैं जो ये रहेंगे तो सिख रहेंगे, तो जो हिंदू बनना ने कंची के पछने वरतना पड़ेगा, कंची के पछने मूह सिर मिल के हिंदू बनता है, तो कंची पटन हट के सुनत कर रही है तो मुसलमान बनता है, तो जो ये जमे हैं जो ये रही है तो सिख है, गात्रे कृपान पागे तो सिंह है, सड़क से तुरे तो सरदार है, और जो ये जमे ने हिंदू ये तुर तो उन्हें कोई बाबू जी लाल वाली छली राम गुजी राम कोई कहेगा, सारे सरदार जी कह के राज मार दे, हम तुम देखो हिंदुओं बच्चों सिख बने के सिखा बच्चों हिंदू बने कि बिल्कुल असूल लिखा बच्चे तेरा कोई दराग दे पढ़िया लिखा, तो पिटी सारे अखबार रसाले लीडर यही पिटी जाते हैं जी, मैं लाश का रेसा हिंदू सिख का यह लाशा का रेसा पिट जाए ये पक्का रहना चाहिए, तो दसो रेसा है कहना जमे सिखा जोड़ा निकलिया है वो कहना मैं सही वाले लगे जोड़ा सुनने सही लगे वो कहते कि घट है तो गलत है तो वो छोटा है, तो किसी भी अंतर है किसी का अंतर है, तो जोड़े हिंदू कहते भी है उन्होंने जाके बाजारों को पूछे हिंदू ने लखन की है 12 तर्क होने चाहिए हिंदू ने मथे से नक से ठोडी छाती कछे गले कन्ना जुटी से पार गए तो 12 तर्क लावे सिर पर बेबी रखे चेटी नू कहने टेपी रखे
माता जरा जरूर गलत पा लो शिवलिंग भी चलना निकल रहे तेरे पहले यह पूछा करो शिवलिंग जमे कितने तो दसन मेरी जोर ला रहे तो जोड़ा उन्हें प्यो बारे भी दस देने तो सही कह रहे हैं जिस वे शिव जी भगवान ने पार्वती ने केल क्रीडा की काम जी उस वे विष्णु भगवान ने सुदर्शन चक्कर मार के बारह पेटे लेने कर देते भी प्राण आए शिवलिंग में आए गए जो गलत एक बात है फिर रह गए तो कारण तो शिवलिंग कर रहे तो कहते सही है तेरी पूजा करे तो शेद वाले पन्ना खड़कावे तो तमाकू ना पीवे तो हिंदू तो साधे कोई नफरत नहीं साधे सफेद से बेले बनाने ने आगे करे सफेद तो दाल लगाने मुसलमान है पक्का मुसलमान मेरे मुसलमानों ने मत मिटाओ के दो मंत्र मिटाओ के फिर मैं रखेंगे मुसलमान काम मिटाओ के नमाजा पढ़े लाल इलना रहमान हिंद लाल इलना कौन जान रहे थे अल्लाह हूं अपने सलाम ने कह के बांधे ने मोहम्मद रसूल लाल ने इलना कहना है हाज नाल सलाह हाज नाल सलाह आले बंदगी सिख तो आले मूर्ति फाले तेरे हिंदा होने चार मेरा ए पढ़े मोहम्मद रसूल लाल ने इलना छे मेरा ए कहे सुनत मुसलमान भी कीती हो मोहम्मद का पीर को खिलाना ताश को कुरान का पाठी है लगा कटाने सुनत कीती हो तो तमाकू ना पीने वो मुसलमान साढ़े पर है तो सिख पक्का सिख नहीं पक्का जोड़ा सिख अमृत छक डाक्टरों कृपाल पा के तो शराब पीने मेरे वाले लाने तो नहीं मिट्टी में तेल का पीपा पा के जोड़े में आज रात के सार के मेरे को आगे मैं तो मुकदमा लड़े हम तुझे देखो मेरी लड़ाई पूरी की है कि जाती है तो किले कह लिए कि हिंदुओं ने लड़ाई बढ़ गया तो अभी कितने शांति है तो मम्मी के लिए तो शांति है कि ये प्रचार करना है अमृत छकाना रेत खोड़ी केसन निशान पाने थले इकट्ठे कर ले पंच जी बैठ के हमायत कर ली श्री अकाल तख्त के दरबार साहब ने जोर ले श्री गुरु ग्रंथ साहब से लड़ लेने जिन्होंने धिया धाड़ा की अभी लुटी है मसूमा का खून पीता तो श्री गुरु ग्रंथ साहब सूरत में अगर लाने तो उन्होंने गड्डी चलाने में इच कराने तो गड्डी चलाने वास्ते प्रेरणा कर ली जो कम पाप ने जो कम कांग्रेस ने मैं कट्टर पापी और कट्टर कांग्रेस ने जो कम दर्शन ने तो मैं दर्शन नहीं है जो कम अकालिया ने तो मैं जमे अकाली है तो जो कम अकाली है तो मैं अकाली है अकाली तो अकालिया बड़ा भारी फर्क है अकाली अकाल पुरख नहीं लगा है तो अकाली अकाल पुरख ने जो वैष्णो देवी माता के मत्थे देव सिखने प्रसन्न के अकाली है तो प्रकार है मित्र तो प्रापे ने ना की है प्रापे ने मैं आ गया वे वे चौधरी ने मैं जो पंद्रह सरकार की बोली बोल रहे वो तो नाम ही दस देने सुखा सिंह छोटे पर गुरदासपुर अकाली दल का फिर प्रधान है हरि सिंह जीरा फिरोजपुर भी है प्रधान अकाली दल का तारन सिंह संघ लुधियाने भी है प्रधान अकाली दल का तो जसवंत सिंह आ गए थे बठिंडे से कल भी खबर मैंने पता लगे निशेजी कर दी है दूसरे पक्ष से पर पहले यह भी खबर आई है छे सितंबर की अजीत इन्होंने कई मनुखों ने खबर दी है ਤੇ ਪਿੰਡਰਾਣਾ ਤੇ ਜਗਦੇਵ ਸਿੰਘ ਪਰਬੰਧੀ ਕਾਂਗਰਸ ਦੇ ਅਜੰਤ ਤੇ ਪੰਥ ਦੇ ਦਰਬਾਰ ਹਨ ਮੈਂ ਕੁਛ ਨਾ ਕੁਛ ਤੁਹਾਨੂੰ ਤਾਂ ਰੱਖਿਆ ਸੀ ਇਹਨਾਂ ਲੋਕਾਂ ਨੇ ਗਾਲਾਂ ਕੱਢੀਆਂ ਤੁਹਾਡੇ ਕੰਮ ਤੇ ਵੀ ਫਰਕ ਹੀ ਕਿਤੇ ਕੰਮ ਮੇਰਾ ਨੇ ਤੁਹਾਨੂੰ ਦੱਸ ਕੇ ਦਾ ਕੰਮ ਮੇਰਾ ਇਹ ਹੈ ਜੇ ਇਹ ਕੰਮ ਹੀ ਪੰਥ ਦੀ ਦਰਬਾਰੀ ਹੈ ਤੇ ਕਾਂਗਰਸ ਦਾ ਅਜੰਤ ਕੌਣ ਹੈ ਤੁਸੀਂ ਦੱਸੋ ਮੇਰੇ ਕਾਲੀ ਦਲ ਦਾ ਕੀ ਕੰਮ ਹੈ ਮੇਰੇ ਲਿਸੰਸ ਸਾਰੇ ਰੱਦ ਹੈ ਕੈਂਸਲ ਕੀਤੇ ਗਵਰਨਮੈਂਟ ਨੇ ਤੇ ਮੈਂ ਸਰਕਾਰੀਆਂ ਤੇ ਕਾਂਗਰਸ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਸਕੱਤਰ ਗੁਰਸਿਮਰਨ ਦੇ ਲਿਸੰਸ ਬਣੇ ਤੇ ਕਰ ਲਿਆ ਮੇਰੇ ਲਿਸੰਸ ਤੇ ਮੇਰੇ ਨਾਲਦਾ ਨੇ ਸਾਰੇ ਨੇ ਰੱਦ ਤੇ ਉਹਨਾਂ ਨੇ ਮੇਰੇ ਲਿਸੰਸ ਬਣੇ ਕਾਰ ਬਣ ਦੇ ਆਹ ਮੇਰੇ ਤੇ ਗੱਲ ਕਰ ਰਿਹਾ ਪਿਛਲੀ ਨਹੀਂ ਮੇਰੇ ਤੇ ਦਰਾਂ ਇਹ ਅਕਾਲੀ ਦਲ ਹੈ ਅਫਸਰ ਇਹ ਮੈਨੂੰ ਕਮੇਟੀ ਸ਼੍ਰੋਮਣੀ ਨੂੰ ਕਮੇਟੀ ਖੜੇ ਤੇ ਦੱਸੋ ਤੇ ਆਪਣੇ ਭਰਾਵਾਂ ਦੇ ਵਿੱਚੋਂ ਲੀਡਰਾਂ ਵਿੱਚੋਂ ਜਿਹੜੇ ਐਮ ਐਲ ਏ ਉਹਨਾਂ ਦੀ ਗੱਲ ਕਰਦੇ ਐਮ ਐਲ ਏ ਦੀ ਇੱਕ ਵੀ ਬੱਚੀ ਹੈ ਜਿਹਨੇ ਦਰਬਾਰੀ ਨੇ ਘਰੇ ਜਾ ਕੇ ਰੋਟੀ ਨਹੀਂ ਖਾਧੀ
ਸਿੱਖਾਂ ਦੀ ਕਦੋਂ ਹੈ? ਜਿਹੜੇ ਦੋਵੇਂ ਬੱਚਾ ਸਰ ਚੁੱਕੀਆਂ, ਇਸ ਨੂੰ ਅੱਗ ਲੱਗ ਚੁੱਕੀ ਹੈ, 18 ਸਿੰਘ ਮੇਰੇ ਤੋਂ ਸ਼ਹੀਦ ਹੋ ਚੁੱਕੇ ਹੈ, ਮੈਂ 25 ਦਿਨ ਫੇਲ ਚ ਰਿਹਾ ਹੈ, ਤੇ ਫੈਡਰੇਸ਼ਨ ਦੇ ਵਿਦਿਆਰਥੀ ਕਿੱਥੇ ਜਿਹੜੇ ਤੋਂ ਲਮਕਾਣ ਜਾ ਚੁੱਕੇ ਹੈ, ਉਦੋਂ ਪਿੱਛੇ ਜਿੱਦੇ ਗਿਆਨੀ ਜੈਸਨ ਰਾਸ਼ਟਰਪਤੀ ਨੇ ਵੋਟਾਂ ਪਾਈਆਂ, ਉਦੋਂ ਪੀੜਾ ਇੱਕ ਵਿੱਚ ਰੱਖਿਆ ਕਿਸੇ ਨੇ ਭਰਾਵਾਂ ਨੇ ਸਿੱਖਾਂ ਨੇ ਈਸਟ ਦੇ ਕਾਤਲ ਦੇ ਘਰੇ ਰੋਟੀ ਖਾ ਕੇ ਵੀ ਅਕਾਲੀ, ਨਿਸ਼ਸਤ ਬਣਾ ਕੇ ਵੀ ਅਕਾਲੀ, ਇੰਦਰਾ ਨੂੰ ਮਿਲ ਕੇ ਵੀ ਅਕਾਲੀ, ਤੇ ਮੇਰੀਆਂ ਤੁਹਾਡੀਆਂ ਦਿੱਤੀਆਂ ਨੇ ਬੱਸਾਂ ਸਾਰੀਆਂ ਤਾਂ ਵੀ ਕਾਇਮ ਰੱਖੀ, ਨਿਸ਼ਸਤ ਰਾਜਿਆਂ ਤਾਂ ਵੀ ਕਾਇਮ ਰੱਖੀ, ਸਿੰਘ ਸ਼ੀਰਾਂ ਨੇ ਤਾਂ ਵੀ ਕਾਇਮ ਰੱਖੀ, ਸਿੱਖਾਂ ਦੇ ਘਰਾਂ ਦੀ ਕੁਰਸੀ ਜਿਹੜੇ ਮਾਰ ਦੇਣ ਉਹਨਾਂ ਨੇ ਤਾਂ ਵੀ ਕਾਇਮ ਰੱਖੀ, ਅੱਗ ਲਾ ਕੇ ਸਾੜ ਦੇਣ ਤਾਂ ਵੀ ਕਾਇਮ ਰੱਖੀ, ਸਾਡੇ ਪਿੰਡ ਦੀ ਮੂੰਹ ਤੇ ਆਪਣੇ ਧੀ ਤੇ ਪਿਓ ਦਾ ਸਬੰਧ ਕਰਾ ਦਿੱਤਾ ਜਾਵੇ, ਮੈਂ ਤਾਂ ਵੀ ਕਾਇਮ ਰੱਖੀ, ਤੇ ਤੁਹਾਡਾ ਕੀ ਫੈਸਲਾ ਹੋਇਆ? ਤੇਰਾ ਉੱਤਰ ਕੌਣ ਦੇਊ? ਇੱਕ ਜਿਹੜੀ ਸ਼ਾਂਤ ਨਹੀਂ ਹੈ, ਇਹ ਲੰਮੀ ਕਿੰਨੀ ਕੁ ਲੰਮੀ ਹੈ ਪਤਾ ਨਹੀਂ ਲੱਗਾ। ਗੌਰਵ ਇਤਿਹਾਸ ਤੇ ਸਿੱਖ ਇਤਿਹਾਸ ਵਿੱਚ ਅਕਾਲੀ ਦਲ ਦੇ ਇਤਿਹਾਸ ਨੂੰ ਛੱਡ ਕੇ ਦੋ ਪੀੜ੍ਹੀਆਂ ਲਗਾਤਾਰ ਕੋਈ ਪੜ੍ਹਿਆ ਲਿਖਿਆ ਦੇ ਕੋਈ ਲੀਡਰ ਤੇ ਕੋਈ ਮਿਨਿਸਟਰ ਨੂੰ ਇਹ ਸਿੱਧ ਕਰਦੇ ਨੇ ਕਿ ਦੋ ਪੀੜ੍ਹੀਆਂ ਸ਼ਾਂਤ ਨਹੀਂ ਹੈ, ਤੇ ਮੈਂ ਸੰਗਤ ਵਿੱਚ ਖਲੋ ਕੇ ਤਰਨ ਕਰਦਾ, ਆਪਣੇ ਸਿਰ ਵੱਢ ਕੇ ਤੁਹਾਨੂੰ ਦੇ ਦੂੰਗਾ। ਅਕਾਲੀ ਦਲ ਦੇ ਇਤਿਹਾਸ ਨੂੰ ਛੱਡ ਕੇ ਗੌਰਵ ਇਤਿਹਾਸ ਤੇ ਸਿੱਖ ਇਤਿਹਾਸ ਵਿੱਚ ਦੋ ਪੀੜ੍ਹੀਆਂ ਲਗਾਤਾਰ ਸ਼ਾਂਤ ਨੂੰ, ਤੇ ਆਪਣੇ ਇਤਿਹਾਸ ਵਿੱਚ ਇਹ ਜਿਹੜਾ ਹੰਦਾ ਚੱਲ ਰਿਹਾ ਇਹ 14 ਪੀੜ੍ਹੀਆਂ ਸ਼ਾਂਤ ਨਹੀਂ ਹੋ ਗਈ ਹੈ। ਤੂੰ ਸਿੱਖ ਅੰਦਰਾ ਦੇ ਹੋ ਕਿ ਗੁਰੂ ਦੇ ਹੋ? ਤੇ ਬੋਲਦੇ ਨੀ ਕਿਹੜੇ ਸਿੱਖ? ਤੇ ਜੇ ਗੁਰੂ ਦੇ ਸਿੱਖ ਹੈ ਫਿਰ ਸ਼ਾਂਤ ਵਾਲੀ ਲੰਮੀ ਕਿੰਨੀ ਕਿਹਾ? ਇੱਕ ਬਜ਼ੁਰਗ ਨੇ ਮੈਨੂੰ ਪੁੱਛਿਆ ਇੱਕ ਦਿਨ, ਤੁਸੀਂ ਧੋਤੀ ਦਾ ਨਹੀਂ ਪ੍ਰੇਮੀ ਹੋ? ਉਹ ਕਹਿੰਦੇ ਬਾਬਾ ਜੀ, ਜਿਸ ਮਨੁੱਖ ਨੇ ਕੁੜੀ ਜਨਮ ਪਵੇ ਤੇ 20-22 ਸਾਲ ਦੀ ਹੋ ਜਾਵੇ, ਉਹ ਮਾਤਾ ਪਿਤਾ ਨੂੰ ਉਮੀਦ ਨਹੀਂ ਹੁੰਦੀ ਮੇਰੀ ਲੜਕੀ ਕੁਆਰੀ ਨੇ ਉਹਨਾਂ ਘਰੇ ਦੇਖੀ ਹੈ, ਤੇ ਆਪਣੀ ਸਾਰੇ ਨੂੰ ਸ਼ਰਮ ਹੀ ਲੱਗੀ ਹੈ, 35-40 ਸਾਲ ਦੀ ਵੀ ਨਹੀਂ ਕਹਿੰਦੇ। ਪੰਜਵੇਂ ਪਾਤਸ਼ਾਹ ਨੇ ਸ਼ਾਂਤ ਨੂੰ ਸ਼ਹੀਦੀ ਦਿੱਤੀ ਹੈ ਇੱਕ ਪੀੜ੍ਹੀ, ਤੇ 6ਵੇਂ ਪਾਤਸ਼ਾਹ ਨੇ ਪੰਜ ਦਾ ਨੱਕ ਚਮਕੇ ਤਾਂ ਕੁੱਤੇ ਦਾ ਵੱਡਾ ਸੀ, ਜਿੱਥੇ ਜਾਣੀ ਜਾ ਸਕਦਾ ਰਾਸ਼ਟਰਪਤੀ ਦੇ ਅਹੁਦੇ ਤੇ ਇਹ ਸਭ ਦੇ ਉੱਤੇ ਚੰਦੂ ਸਿੰਘ ਜਹਾਜ਼ੀਰ ਦੇ ਅੱਗੇ ਜਿਹਨਾਂ ਨੂੰ ਬਰਾਬਰ ਗਏ ਹੈ, ਇਹ ਸਭ ਦੇ ਵੀ ਪ੍ਰਾਪਤੀ ਵਾਲੇ ਨੂੰ ਜਿਹੜੇ ਗੁਰੂ ਘਰ ਤੇ ਅੱਖ ਰੱਖੀ ਤੇ ਗੁਰੂ ਘਰ ਨੂੰ ਨਿਰਵਾਉਣਾ ਚਾਹੇ ਤੇ ਗੁਰੂ ਘਰ ਨੇ ਬਖਸ਼ਿਆ ਨੂੰ ਨੱਕ ਚਮਕੇਲ ਪਾਏ ਕੁੱਤਿਆਂ ਦੇ ਵੱਡਾ ਸੀ ਉਹਨੂੰ, ਤੇ ਬਗਵਾਨ ਨੂੰ ਜਾਦੇ ਸਿਆਣੇ 6ਵੇਂ ਪਾਤਸ਼ਾਹ ਨੇ ਆਪਾਂ ਸਾਰੇ ਨੌਵੇਂ ਪਾਤਸ਼ਾਹ ਨੇ ਸ਼ਾਂਤ ਨੂੰ ਸ਼ਹੀਦੀ ਦਿੱਤੀ, 10ਵੇਂ ਪਾਤਸ਼ਾਹ ਨੇ ਬਦਲਾ ਲਿਆ, ਦੋ ਪੀੜ੍ਹੀਆਂ ਪੀੜ੍ਹੀ ਹੋਰ ਪੀੜ੍ਹੀ ਹੋ ਗਈ ਹੈ, ਇਹ ਤਾਂ ਗੌਰਵ ਇਤਿਹਾਸ ਹੈ, ਅੱਗੇ ਸਿੱਖ ਇਤਿਹਾਸ ਚੱਲਦਾ। ਛੋਟੇ ਸਾਹਿਬਜ਼ਾਦੇ ਨੇ ਸ਼ਾਂਤ ਨੂੰ ਸ਼ਹੀਦੀ ਦਿੱਤੀ, ਬੰਦਾ ਸਿੰਘ ਬਹਾਦਰ ਨੇ ਜਾਮੀ ਖਾਂ ਤੇ ਮਾਮੀ ਖਾਂ ਮਰਿੰਡੇ ਵਾਲੇ ਥਾਣੇਦਾਰਾਂ ਨੂੰ ਕੋਠੇ ਤੋਂ ਕੱਢ ਕੇ ਜਿਉਂਦਿਆਂ ਨੂੰ ਸਾੜਿਆ, ਝੂਠਾ ਮੰਨ ਦੇ ਜੀ ਸੁੱਤਾਨੰਦ ਗ੍ਰੰਥਾਂ ਨੇ ਲਿਖਿਆ, ਉਹਦੀ ਲੜਕੀ ਚੰਡਾਲਾ ਨਾਲ ਵੀ ਆਈ ਹੈ, ਤੇ ਵਜੀਦੇ ਨੂੰ ਛਾਤੀ ਤੇ ਘੋੜਾ ਚੜਾਇਆ, ਬਗਰਾਂ ਨੇ ਸਿੱਖ ਸ਼ਹਿਦਾਦਾਂ ਨੇ ਦੂਜੀ ਉਹੀ ਪੀੜ੍ਹੀ, ਕਿਉਂਕਿ ਸਾਡੇ ਹਿੰਦੀ ਉਲਾਦ ਹੈ ਆਪਾਂ ਮਾਜੀ ਉਲਾਦ ਹੈ, ਹਾਂ ਆਪਾਂ ਸਿੱਖ ਉਹ ਵੀ ਸਿੱਖ ਆਪਣੇ ਭਰਾ ਹੈ, ਉਸੇ ਪੀੜ੍ਹੀ ਚ ਬਗਰਾਂ ਨੇ ਬਾਬਾ ਮਨੀ ਸਿੰਘ ਨੇ ਬੰਦ ਬੰਦ ਕਟਵਾਇਆ, ਤੇ ਦੂਜੀ ਪੀੜ੍ਹੀ ਹੁੰਦੀ ਪੁੱਤਰ ਦੇ ਭਤੀਜੇ ਦੀ, ਤੇ ਬਾਬਾ ਅਗਰ ਸਿੰਘ ਦੀ ਭਤੀਜਾ ਸੀ ਬਾਬਾ ਮਨੀ ਸਿੰਘ ਨੇ, ਉਹਨਾਂ ਨੇ ਜਲਾਦ ਦਾ ਸਿਰ ਵਧਿਆ, ਬਗਰਾਂ ਨੇ ਚਾਰੂ ਸਿੰਘ ਦੀ ਖੋਪੜੀ ਰੱਖੀ, ਆਪਣੇ ਪੈਰ ਦੀ ਜੁੱਤੀ ਨਾਲ ਇੱਕ ਸਿੱਖ ਦੇ ਰਾਹੀ ਕੁੱਟ ਕੁੱਟ ਕੇ ਬਾਂਹਾਂ ਨੂੰ ਨਾਚ ਖਾਨ ਬਹਾਦਰ ਜੱਟੀ ਨੂੰ ਲੋਕ ਨੂੰ ਭੇਜਿਆ, ਖੋਪੜੀ ਲਿਆਉਣ ਵੇਲੇ ਸ਼ਾਂਤੀ ਹੈ ਤੇ ਉਹ ਖੋਪੜੀ ਨੱਥ ਲਿਆ ਛਿੱਤਰ ਫੜ ਲਿਆ, ਚੱਲ ਬਣ ਬੱਤੀ ਲੱਗ ਗਏ, ਉਹੀ ਪੀੜ੍ਹੀ ਹੈ। ਲੱਖ ਪਾਤਸ਼ਾਹ ਜਸ ਪੱਤ ਨੇ ਸਿੱਖਾਂ ਨੂੰ ਮੁਕਾਉਣ ਦਾ ਧੋਈਆ ਕੀਤਾ, ਤੇ ਭਾਈ ਨਿਭਾਈ ਸਿੰਘ ਜਿਹਨੇ ਆਪਣੀਆਂ ਲੋਕ ਪਛਮੀਆਂ ਫੜਾਈਆਂ, ਕਹਿੰਦੇ ਹਰੀਜਨ ਕਹਿੰਦੇ ਉਹਨਾਂ ਵਿੱਚੋਂ ਵੀ ਪੁਰਾਣੀਏ, ਭਾਈ ਨਿਭਾਈ ਸਿੰਘ ਨੇ ਹਾਥੀ ਤੇ ਚੜ ਕੇ ਲੱਖ ਪਾਤਸ਼ਾਹ ਦਾ ਸਿਰ ਆਇਆ ਵੱਢਿਆ ਸੀ, ਜਿਵੇਂ ਕੱਦੂ ਵਾਲ ਵਾਲੇ ਵੱਢ ਕੇ ਥੱਲੇ ਫੜ ਗਈ ਦਰਖਤ, ਉਸੇ ਪੀੜ੍ਹੀ ਚ ਬਦਲਿਆ ਲਿਆ। ਮਤੀ ਦਾਸ, ਭਾਈ ਸਤੀ ਰਾਮ, ਭਾਈ ਜਿਆਲਾ ਜੀ ਸ਼ਾਂਤ ਨੂੰ ਸ਼ਹੀਦੀ ਦਿੱਤੀ ਹੈ, ਤੇ ਰਾਤ ਨੂੰ ਨਰਿੰਦਰ ਨੂੰ ਛਾਤੀ ਤੇ ਚੜ੍ਹੇ ਹੈ, ਕੋਈ ਇਤਿਹਾਸਕਾਰ ਦੱਸੋ ਇੱਕ ਰਾਤ ਵੀ ਨਰਿੰਦਰ ਨੂੰ ਪਿੱਛੇ ਦਿੱਲੀ ਫੋੜ ਦਿੱਤਾ ਸਿੱਖਾਂ ਨੂੰ,
अठत्तरा तेरा शौक नहीं रहे, तेरा संघ शहीद हो गए, तो ठत्तर जख्मी हो गए, तो सिखा का कातल कमिश्नर की कार विच पहला तो सारी रात जलंधर रहा। चार बजे अमृत वेले राणा नंदी मोड़ यानी हुशियारपुर संस्था ने जलंधर तो चौक कमिश्नर आप लगा के आया, तो दिल्ली कमिश्नर भी कार च गया। फिर आप जो अपने अदालत का कुंडा खड़काया तो आप झूठे सिद्ध हो, तो उमरा नंदी की गवाही मार है गुरबचना बड़ी हो रहा है, नारे मर गए ना जख्मी हो कर लिते गए, तो अदालत भी झूठे सिद्ध हो। अखीर अपने हथी अपने आप ही कह सवारी रास्ता जो अख्तियार किया, गुरु कर जी धर्म रास्ते चले, अस्सी च गुरबचन ने गुरु के लाला ने गड्डी चढ़ा दिता। धन बनता पंजाब च कितने दसो, मुड़के फड़े गया अमरीक सिंह अदर सिंह से कोई मेरे फट बना ली तुम एक अठारह सिंह फड़े गए, तो शांत ने मेरे को आप फिर आरंभ कर दिता, तो पुलिस ने गोलियां भुनने शुरू कर दिते, पुलिस झूठे पुलिस मुकाबले बना के फिर मारी जानू किसी गुरु के सिख ने अग चबना पिया, तो अगो मूह तोड़ना जवाब देना पिया। हम भी पुलिस पंजाब की है इन्होंने कहो कि बड़ा झूठा पुलिस मुकाबला बना के सिख ने बाहर लाने पिछले दो दंडा चाड़ दिता। ਧਿੰਦਰਾਂ ਵਾਲਾ ਸਰਕਾਰ ਗਿਆ, ਧਿੰਦਰਾਂ ਵਾਲਾ ਕਾਂਗਰਸੀ, ਧਿੰਦਰਾਂ ਵਾਲਾ ਟੌਲਟ ਹੈ, ਇਹਨੂੰ ਸਟੇਜ ਤੇ ਨਹੀਂ ਬੋਲਣ ਦਿੱਤਾ ਜਾਊਗਾ, ਇਹਨੂੰ ਸਾਡਾ ਬਾਈਕਾਟ ਹੈ, ਇਹ ਸਾਡੇ ਮਤ ਦੇ ਮਸਲੇ ਚੁੱਪ ਹੋ ਗਿਆ। ਚੁੱਪ ਹੋਣ ਤੋਂ ਪਿੱਛੋਂ ਕੀ ਹੋਇਆ, 14 ਤੋਂ ਲੈ ਕੇ 20 ਤਰੀਕ ਤੱਕ ਕੀ ਹਾਲਤ ਹੋਈ ਆ ਰਿਹਾ, ਅੰਤਰੇ ਤਨਖਾਹ ਨੇ ਦੱਸ ਦਿੱਤੀ, ਇਹ ਸਰੂਪਾਂ ਨਾਲ ਸੜਨੇ, ਗੁਰਦੁਆਰਿਆਂ ਨਾਲ ਸਾੜਨੇ, ਟਰੱਕਾਂ ਨੂੰ ਅੱਗ ਲਾਉਣੀ, ਕੁੜੀਆਂ ਸਿੱਖਾਂ ਦੀਆਂ ਮੰਗਾਂ ਕਰਨੀਆਂ, ਸਿੱਖਾਂ ਦੇ ਕੇਸ ਕਤਲ ਕਰਨੇ, ਛੱਪੜ ਡੁਬੋ ਕੇ ਮਾਰਨੇ, ਇਹ 20 ਤਰੀਕ ਤੱਕ ਹੁੰਦਾ ਰਿਹਾ। ਅਖਬਾਰਾਂ ਵਾਲੇ ਭਾਈਓ ਤੇ ਜ਼ਿੰਮੇਵਾਰ ਸੱਜਣੋ ਆਪਣਾ ਕੀ ਸੀ, ਫਿਰ ਜੋਰ ਸ਼ਬਦਾਂ ਚ ਨਿਖੇਧੀ ਛਿੱਟੇ ਗੰਭੀਰ ਨਿਕਲਣਗੇ, ਸਰਕਾਰ ਜ਼ਿੰਮੇਵਾਰ ਹੋਵੇਗੀ, ਤੇ ਇਹ ਕੰਮ ਸਰਕਾਰ ਦੇ ਏਜੰਟਾਂ ਦੇ, ਇਹ ਚਾਰ ਸੱਟਾਂ ਤੋਂ ਬਿਨਾਂ ਗਲਤ ਕਰਮ ਕਿਹੜੀ ਪੁੱਟ ਕੇ ਫੈਲਣਦੀ ਹੈ। ਇਹ ਛਿੱਟੇ ਗੰਭੀਰ ਨਾਲ ਨਿਖੇਧੀ ਨਾਲ ਜ਼ਿੰਮੇਵਾਰੀ ਨਾਲ ਸਰਕਾਰੀ ਏਜੰਟਾਂ ਨੇ ਕਹਿਣ ਲੈ, ਉਹ ਭੈਣਾਂ ਦੀ ਇੱਜ਼ਤ ਬਚ ਗਈ। ਤੇ ਜਿਹੜਾ 20 ਤਰੀਕ ਨੂੰ ਇੱਥੇ ਧਰੁਕੇ ਪੈਣ ਲੱਗੇ ਪੰਜਾਬ ਚ, ਉਦੋਂ ਪਿੱਛੇ ਹਰਿਆਣਵੀ ਕਰਕੇ ਸਿੱਖ ਮੇਰੇ ਵੀ ਆਈ ਹੈ, ਤੇ ਦੱਸੋ ਹੁਣ ਵੀ ਤਾਂ ਹਰਿਆਣ ਚ ਪੁਲਿਸ ਕਮੇਟੀ ਹੈਗੀ ਹੈ, ਤੇ ਹੁਣ ਇਹਨਾਂ ਨੇ ਹੱਥ ਚੁੱਕ ਨੀ ਫੇਰ ਆਉਂਦੇ ਵੀ ਉਹਦੇ ਅਸੀਂ ਬੋਲਣਾ ਹੀ ਨਹੀਂ, ਅਸੀਂ ਮੰਜੀ ਸਾਹਿਬ ਤੋਂ ਨੀ ਬੋਲਣ ਦੇਣਾ, ਤੇ ਸਰਕਾਰ ਵੀ ਬੋਲੀ ਬੋਲਦਾ ਤੇ ਮੈਂ ਲਾਤੀ ਹਾਂ ਚੁੱਪ, ਹੁਣ ਉਦੋਂ ਬੋਲੂਗਾ ਜਿੱਦਾਂ ਸਾਰੇ ਬੰਦ ਖੜੀਆਂ ਕਰਕੇ ਪਿੱਛੇ ਨੇ ਸਿਆਪਾ ਕੀਤਾ, ਮਰ ਗਿਆ ਕਿਸੇ ਪਾਸੇ ਹੱਲ ਪਾ, ਉਦੋਂ ਮੈਂ ਵੀ ਬੋਲ ਤੂੰ ਨਹੀਂ, ਮੈਂ ਵੀ ਚੁੱਪੀ ਹਾਂ, ਇਹ ਸ਼ਾਂਤ ਨਹੀਂ ਕਦੋਂ ਤੱਕ ਰੱਖਣੀ ਹੈ। ਹਿੰਦੂ ਸਿੱਖ ਏਕਤਾ ਤੁਹਾਡੀ ਕਾਹਦੀ ਹੈ, ਅਗਰ ਵੀ ਸਿੱਖ ਰੱਖਣੀ ਕੌਮ ਨੇ, ਉਹ ਚੌਧਰੀ ਬਣਿਆ ਬੈਠਾ ਸਰਜਾਨੀ ਜੈਲ ਸਿੰਘ, ਉਹ ਵੀ ਨਿੰਦਾ ਕਰਨਾ, ਮੈਂ ਸਿੱਖ ਰੱਖਣੀ ਕੌਮ ਦਾ ਹੱਲ ਹੀ ਨਹੀਂ, ਉਹ ਭਰਿਆ ਦਾ ਅਰਥ ਠੀਕ ਹੈ, ਤੈਨੂੰ ਰੱਬ ਨੇ ਉਹਦਾ ਦੇ ਦਿੱਤਾ ਸਰਕਾਰ ਨੂੰ, ਤੇ ਪਿੱਛੇ ਤੇਰਾ ਪੁਰਬ ਚੰਗਾ ਹੋਵੇਗਾ ਜਾਂ ਕਿਸੇ ਹੋਰ ਕਾਰਨ ਕਰਕੇ ਤੈਨੂੰ ਮਿਲ ਗਿਆ ਹੋਵੇਗਾ, ਕਿਵੇਂ ਕਹਿੰਦਾ ਸਿੱਖ ਰੱਖਣੀ ਕੌਮ ਨਹੀਂ, ਮੈਂ ਮਜ਼ਾਰ ਤੇ ਚੈਲੰਜ ਕਰਕੇ ਕਹਿੰਦਾ ਸਿੱਖ ਰੱਖਣੀ ਕੌਮ ਹੈ, ਤੇ ਪਰਿਵਾਰ ਮੇਰਾ ਚੋਟ ਰਿਕਾਰਡ ਹੋ ਰਹੀ ਹੈ, ਇਹ ਸੁਣ ਕੇ ਤੇ ਉੱਤਰ ਦੇਣੇ ਸਰਵਰ ਲੈ ਲਈ, ਪਹਿਲਾਂ ਤਾਂ ਜਨਮ ਤੋਂ ਸਿੱਖ ਰੱਖਣੀ ਕੌਮ ਹੈ, ਸਿੱਖ ਦੇ ਜਨਮਦੇ ਤੋਂ ਹੀ ਸਿੱਖ ਮੋਢੇ, ਬਾਕੀ ਕਹਿਣੇ ਕਹਿਣੇ ਤੇ ਪੱਤਰੇ ਹੈ, ਦੂਜਾ ਸਿੱਖ ਇਸ ਕਰਕੇ ਸਿੱਖ ਰੱਖਣੀ ਕੌਮ ਹੈ, ਗੁਰੂ ਕਰਕੇ ਗੀਤਾ ਨੇ ਥਾਣਾ ਧਿਆ, ਪੁਰਾਣ ਦੇ 30 ਪਾਰੇ ਹੈ, ਪੁਰਾਣ ਦੇ 30 ਪਾਰਿਆਂ ਵਿੱਚ ਕਿਸੇ ਹਿੰਦੂ ਨੂੰ ਕੋਈ ਜਗ੍ਹਾ ਨਹੀਂ, ਗੀਤਾ ਦੇ 18 ਧਿਆਵਾਂ ਵਿੱਚ ਕਿਸੇ ਮੁਸਲਮਾਨ ਨੂੰ ਕੋਈ ਜਗ੍ਹਾ ਨਹੀਂ, ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕੋਈ ਨੂੰ ਥਾਂ ਦਿੱਤਾ, ਇੱਥੇ ਜਨਾਹ ਵਿੱਚੋਂ ਕਬੀਰ ਜੀ ਬੈਠੇ ਹੈ, ਚੰਦਿਆਰਾਂ ਵਿੱਚੋਂ ਰਵਿਦਾਸ ਜੀ ਬੈਠੇ ਹੈ, ਘੁਮਿਆਰਾਂ ਵਿੱਚੋਂ ਬੇੜੀ ਜੀ ਬੈਠੇ ਹੈ, ਨਾਈਆਂ ਵਿੱਚੋਂ ਸਾਨ ਜੀ ਬੈਠੇ ਹੈ, ਸ਼ੀਜਿਆਂ ਵਿੱਚੋਂ ਨਾਮਦੇਵ ਜੀ ਬੈਠੇ ਹੈ, ਬ੍ਰਾਹਮਣਾਂ ਵਿੱਚੋਂ ਜਗਦੇਵ ਜੀ ਬੈਠੇ ਹੈ, ਜੱਟਾਂ ਵਿੱਚੋਂ ਧੰਨਾ ਜੀ ਬੈਠੇ ਹੈ, ਹਰੀਜਨਾਂ ਵਿੱਚੋਂ ਬਾਲਮੀਕ ਜੀ ਬੈਠੇ ਹੈ, ਤੇ ਵੇਸਲਾਂ ਵਿੱਚੋਂ ਗੜਕਾ ਬੈਠੀ ਹੈ, ਪਾਪੀਆਂ ਵਿੱਚੋਂ ਅਲਾਂ ਨਾਲ ਬੈਠਾ, ਇੱਥੇ ਥਾਂ ਦਿੱਤਾ ਕਿਹਨੂੰ ਨੇ, ਇਸੇ ਵਾਸਤੇ ਕਬੀਰ ਜੀ ਨੇ ਕਿਹਾ, ਕਬੀਰ ਜੇ ਦਰਾਂਤ ਜਾਤੋਂ ਹੱਕ ਨਾ ਹੀ ਕੋਏ, ਸੋ ਦਰ ਕੈਸੇ ਛੋਟੀਆਂ ਜੋ ਦਰ ਐਸਾ ਹੋਏ, ਇਸ ਕਰਕੇ ਸਿੱਖ ਵੱਖਰੀ ਕੌਮ ਹੈ।
ਕਿਸੇ ਮਸੀਹ ਤੇ ਚ ਹਿੰਦੂ ਮੱਥਾ ਨਹੀਂ ਟੇਕ ਸਕਦਾ, ਕਿਸੇ ਸ਼ਹਿਦ ਵਾਲੇ ਚ ਮੁਸਲਮਾਨ ਮੱਥਾ ਨਹੀਂ ਟੇਕ ਸਕਦਾ। ਕਿਆ ਦਰਬਾਰ ਸਾਹਿਬ ਤੇ ਕਿਹੜੇ ਹਿੰਦੂ ਤੇ ਮੁਸਲਮਾਨ ਨੇ ਮੱਥਾ ਟੇਕਣ ਰੋਕਿਆ? ਇਸ ਨਾਲ ਸਿੱਖ ਵੱਖਰੀ ਕੌਮ ਹੈ। ਖੱਤਰੀ ਬ੍ਰਾਹਮਣ ਸੂਰਦਾਸ ਉਪਦੇਸ਼ ਚੋ ਵਰਨਾ ਤੋਂ ਸਮਝ ਹੈ, ਗੁਰਮੁਖ ਨਾਮ ਜਪਾ ਇੰਦਰ ਸਰਕਾਰ ਨੇ ਘੱਟ ਘੱਟ ਮਾਨਕ ਮੱਝ ਹੈ। ਇਸ ਨਾਲ ਸਿੱਖ ਵੱਖਰੀ ਕੌਮ ਹੈ। ਇੱਕ ਦਰਵਾਜ਼ਾ ਮਸੀਤ ਦਾ ਹੋਵੇਗਾ, ਇੱਕ ਦਰਵਾਜ਼ਾ ਜੋਜੇ ਦਾ ਹੋਵੇਗਾ, ਇੱਕ ਦਰਵਾਜ਼ਾ ਸ਼ਬਦ ਵਾਲੇ ਦਾ ਹੋਵੇਗਾ। ਜੇ ਚਾਰ ਦਰਵਾਜ਼ੇ ਹੋਣਗੇ ਤੇ ਕੇਵਲ ਗੁਰੂ ਕੇ ਸਥਾਨ ਤੇ ਹੋਣਗੇ, ਨਹੀਂ ਚਾਰ ਦਰਵਾਜ਼ੇ ਦਾ ਮੰਦਿਰ ਕਿਸੇ ਨੂੰ ਮਿਲੇਗਾ ਦੁਨੀਆਂ ਤੇ। ਇਸ ਵਾਸਤੇ ਸਿੱਖ ਵੱਖਰੀ ਕੌਮ ਹੈ। ਦੁਨੀਆਂ ਦਾ ਚੱਕਰ ਕੱਟ ਲੋ, ਕਿਸੇ ਸ਼ਬਦ ਵਾਲੇ, ਕਿਸੇ ਮਸੀਤ, ਕਿਸੇ ਗਿਰਜੇ ਵਿੱਚ ਤੁਹਾਨੂੰ ਲੰਗਰ ਨਹੀਂ ਮਿਲੇਗਾ। ਜੇ ਲੰਗਰ ਸੰਗ ਤੇ ਪਾਣੀ ਤੋਂ ਮਿਲੇਗੀ, ਕਿਉਂਕਿ ਇੱਕ ਗੁਰੂ ਕੇ ਦਰਬਾਰ ਚੋਂ ਮਿਲੇਗੀ। ਇਸ ਵਾਸਤੇ ਸਿੱਖ ਵੱਖਰੀ ਕੌਮ ਹੈ। ਹਿੰਦੂ ਦੇ ਘਰ ਵਾਲੀ ਟੋਪੀ ਨਹੀਂ ਰੱਖ ਸਕਦੀ, ਹਿੰਦੂ ਦੇ ਘਰ ਵਾਲੀ ਬੋਧੀ ਨਹੀਂ ਰੱਖ ਸਕਦੀ, ਹਿੰਦੂ ਦੇ ਘਰ ਵਾਲੀ ਜਨੇਊ ਨਹੀਂ ਪਾ ਸਕਦੀ, ਹਿੰਦੂ ਦੇ ਘਰ ਵਾਲੀ 12 ਚਿਲਕ ਨਹੀਂ ਲਾ ਸਕਦੀ, ਮੁਸਲਮਾਨ ਦੇ ਘਰ ਵਾਲੀ ਨੂੰ ਸੁਣ ਪਾਉਂਦਾ ਸਵਾਲ ਹੀ ਪੈਦਾ ਨਹੀਂ ਹੁੰਦਾ, ਤੇ ਨਮਾਜ਼ ਪੜ੍ਹ ਨਹੀਂ ਸਕਦੀ ਮਸੀਤ ਵਿੱਚ। ਜੇ ਪੜ੍ਹ ਸਕਦੀ ਹੈ ਤਾਂ ਵਿਚਾਰੇ ਪਰਦਾ ਪਾ ਕੇ ਪੜ੍ਹੇਗੀ, ਐਵੇਂ ਨਹੀਂ। ਇਸੇ ਵਾਸਤੇ ਕਬੀਰ ਜੀ ਨੇ ਖੰਡਨ ਕੀਤਾ। ਕਬੀਰ ਜੀ ਕਹਿੰਦੇ ਨੇ, ਸੁਣ ਚੁੱਕੀਏ ਤੁਰਕ ਜੋ ਹੋਏਗਾ, ਔਰਤ ਦਾ ਤਿਆਗ ਕਰੀਏ, ਅਰਧ ਸਰੀਰ ਮਾਰਨਾ ਛੋਟਾ ਪਾ ਕੇ ਹਿੰਦੂ ਹੀ ਰਹੀਏ। ਜੇ ਸੰਤ ਕੀਤੇ ਤੁਰਕ ਬਣਨਾ, ਉਹ ਬੰਦੇ ਨੂੰ ਸੰਤ ਦਾ ਕਰ ਦੇਣਾ, ਜਵਾਨੀ ਨੂੰ ਸੰਤ ਕੀ ਕਰੋਗੇ? ਇਸ ਵਾਸਤੇ ਮੁਸਲਮਾਨ ਹੋ, ਅੱਗੇ ਤੁਸੀਂ ਮੁਸਲਮਾਨ ਹੋ, ਅੱਗੇ ਤੁਸੀਂ ਹਿੰਦੂ ਹੋ, ਤੁਸੀਂ ਮਾਸਟਰ ਹੋ, ਟੀਚਰ ਹੋ। ਦੋ ਬੱਚੇ ਸ਼ਹਿਰ ਦੇ ਤੁਹਾਡੇ ਕੋਲੇ ਪੜ੍ਹ ਲੈਂਦੇ ਹੋ, ਇੱਕ ਨੂੰ ਤੁਸੀਂ ਕੋਲ ਬਿਠਾ ਕੇ ਪੜ੍ਹਾਉਂਦੇ ਹੋ, ਇੱਕ ਨੂੰ ਥੱਲੇ ਪੌੜੀਆਂ ਦੇ ਵਿੱਚ ਬਿਠਾਈ ਰੱਖਦੇ ਹੋ, ਉਹਨੂੰ ਕਹਿੰਦੇ ਮੱਥੇ ਨਾ ਲੱਗੀ ਮੇਰੇ ਤੇ ਰਜਿਸਟਰ ਵਿੱਚ ਹਾਜ਼ਰੀ ਦੋਵੇਂ ਨਹੀਂ ਹੈ, ਕਦੇ ਸਲਾਮਾ ਧਿਆਨ ਹੋਇਆ ਪਾਸ ਮੁੰਡਾ ਉਹੀ ਹੋਵੇ ਜਿਹੜਾ ਕੋਲ ਬੈਠਾ, ਇਹਨੂੰ ਮੱਥੇ ਨਹੀਂ ਲਾਇਆ ਨਾ ਕਿਵੇਂ, ਤੇ ਸਵਾਲ ਦੱਸਿਆ ਨੂੰ ਪਾਸ ਹੋਵੇਗਾ ਕਿਹੜੇ ਹੋਵੇਗਾ ਬੱਚੇ? ਉਹ ਬੋਲਦੇ ਨੇ ਕੋਲ ਬੈਠਾ ਪਾਸ ਹੋਣ ਥੱਲੇ ਬੈਠਾ। ਤੇ ਜਿਹੜੇ ਧਰਮ ਵਿੱਚ ਇਹ ਕਿ ਜਵਾਨੀ ਮੱਥੇ ਨਹੀਂ ਲੱਗ ਸਕਦੀ, ਉਹ ਕਿੱਥੇ ਜਾਵੇਗੀ? ਮਰਦ ਸਾਹਿਬ ਤੇ ਸਵਰਗ ਨੂੰ ਚਲਾਇਆ, ਜਵਾਨੀ ਕਿਹੜੇ ਖੂਨ ਦਿਖੇਗੀ? ਤੇ ਇੱਥੇ ਇੱਕ ਸਿੱਖ ਧਰਮ ਹੈ, ਜੇ ਅੰਮ੍ਰਿਤ ਨਾ ਖੰਡਾ ਛਕਾ ਘਰ ਵਾਲੀ ਛਕਣਾ ਪਵੇਗਾ, ਜੇ ਮਰਦ ਅਖੰਡ ਪਾਠੀ ਹੈ ਤੇ ਘਰ ਵਾਲੀ ਪੜ੍ਹੀ ਹੈ ਤੇ ਉਹ ਵੀ ਖੰਡ ਪਾਠੀ ਲਾਇ ਲੈ ਸਕਦੀ ਹੈ, ਜੇ ਮਰਦ ਕੀਰਤਨ ਕਰਦਾ ਹੈ ਘਰ ਵਾਲੀ ਵੀ ਕੀਰਤਨ ਕਰ ਸਕਦੀ ਹੈ। ਇੱਥੇ ਇੱਕ ਪੜ੍ਹੇ ਲਿਖੇ ਜਿਹੜੇ ਚੰਚਾ ਜੀ ਦੀਆਂ ਕਰ ਰਹੇ ਇੱਕ ਸਵਾਲ ਉਠਾਉਂਦੇ ਹੈ, ਹਿੰਦੂ ਸਿੱਖ ਏਕਤਾ ਨੂੰ ਪ੍ਰਮੁੱਖ ਰੱਖ ਕੇ ਉਹ ਕਹਿੰਦੇ ਨੇ, ਤੂੰ ਇਹ ਸਾਰਾ ਪ੍ਰਚਾਰ ਕਰਦਾ ਹੈ ਤੇ ਸਿੱਖਾਂ ਵਿੱਚ ਫਿਰ ਬੀਬੀਆਂ ਨੂੰ ਪੰਜਾਂ ਪਿਆਰਾਂ ਦਾ ਪ੍ਰਸ਼ਾਦ ਕਿਉਂ ਨਹੀਂ ਮਿਲਿਆ, ਪੰਜਾਂ ਪਿਆਰਾਂ ਚ ਲਾਉਂਦੇ ਕਿਉਂ ਨਹੀਂ? ਇਹ ਕਈ ਸਵਾਲ ਉਠਾਉਂਦੇ ਗੁਰਮਤਿ ਨੂੰ ਜੀਣਾ ਵਿਖਾਉਣ ਵਾਸਤੇ। ਇਹ ਉੱਤਰ ਖਾਲਸਾ ਜੀ ਇਹ ਹੈ, ਜੈਸੇ 1756 ਬਿਕਰਮੀ ਤੇ 1699 ਈਸਵੀ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ ਹੈ। ਉਸ ਵੇਲੇ ਕਲਗੀ ਧਰਮ ਇਹ ਨਹੀਂ ਸੀ ਕਿਹਾ ਕਿ ਮੈਨੂੰ ਇੱਕ ਮਰਦ ਦੇ ਸਿਰ ਦੀ ਲੋੜ ਹੈ, ਮੈਂ ਜਨਾਨੀ ਦੇ ਸਿਰ ਦੀ ਲੋੜ ਹੈ, ਇਹ ਨਹੀਂ ਸੀ ਕਿਹਾ। ਉਸ ਵੇਲੇ ਸੰਤ ਤਲਵਾਰ ਕੱਢ ਕੇ ਕਿਹਾ ਸੀ ਕਿ ਗੁਰਮੁਖੋ ਸਾਨੂੰ ਇੱਕ ਸਿਰ ਦੀ ਲੋੜ ਹੈ, ਕੋਈ ਇੱਕ ਸਿਰ ਦੇ, ਤੇ ਪੰਜਾਂ ਪਿਆਰਾਂ ਤੇ ਲੱਗਣਾ ਸੀ ਤੇ ਸਾਡੇ ਨਵੇਂ ਧੋਣੇ ਵਿੱਚ ਬੈਠੇ ਨੇ, ਇੱਕ ਇੱਕ ਨੂੰ ਸਿਰ ਬਣਵਾ ਲੈਂਦੇ। ਪੰਜਾਂ ਪਿਆਰਾਂ ਵਿੱਚ ਨਾ ਲਾਉਣਾ ਤੇ ਪੰਜਾਂ ਪਿਆਰਾਂ ਦਾ ਪ੍ਰਸ਼ਾਦ ਬੀਬੀਆਂ ਨੂੰ ਨਾ ਦੇਣਾ, ਇਹਦਾ ਮੁੱਖ ਕਾਰਨ ਇਹ ਹੈ ਕਿ ਸਿਰ ਪੰਜਾਂ ਮਰਦਾਂ ਨੇ ਬਣਵਾਇਆ ਸੀ, ਇਸ ਵਾਸਤੇ ਮਰਦ ਤਿੰਨਾਂ ਵਾਲਿਆਂ ਨੂੰ ਪੰਜਾਂ ਪਿਆਰਾਂ ਚਲਾ ਜਾਂਦਾ, ਦੂਜੇ ਨੂੰ ਨਹੀਂ। ਬਾਕੀ ਥਾਵਾਂ ਤੇ ਦੱਸੋ ਦੱਸਣੇ ਕਿੱਥੇ ਹੈ? ਅਸੀਂ ਜਵਾਬ ਦੇ ਸਕਦੇ ਤੇ ਦੇ ਦਿਓ, ਤੇ ਜਿੰਨੇ ਤੁਸੀਂ ਆਏ ਹੋ ਗੁਰੂ ਕੇ ਸਿੱਖ, ਤੁਹਾਡਾ ਪਰਿਵਾਰ ਹੈ ਮੇਰੇ ਵੱਲੋਂ। ਪਰ ਇਹ ਵੀ ਕਈ ਵਾਰੀ ਕਹਿੰਦੇ ਆ, ਢਿੰਡਰਾਂ ਵਾਲਾ ਚੋਕਰਾਂ ਦੇ ਫੱਟੇ ਤੋਂ ਫਿਕਰ ਨਾ ਕਰੇ, ਪੂਰਾ ਕਹਿ ਰਹੇ ਮਹਾਰਾਜ, ਉਹ ਕੀੜੀ ਪੈਸੇ ਲੱਤ ਵੀ ਟੁੱਟੀ ਗਈ ਹੈ, ਮਹੀਨੇ ਤੂੰ ਫੱਟਾ ਕਿੱਥੇ ਚੁੱਕ ਜਾਂਦੇ? ਤੇਰੇ ਵੀਹ ਮਹੀਨੇ ਫੱਟੇ ਚੁਰਾ ਕੇ ਰੱਖੇ, ਮੈਨੂੰ ਦਰਾਂ ਤੋਂ ਦੱਸ ਦੇ ਕਿੱਥੇ ਵੇਖ ਲਈਏ, ਕਿਤੇ ਜਾ ਕੇ ਮੇਰੇ ਸਵੇਰੇ ਬਾਹਰ ਕਿੱਥੇ ਰੱਖਣੇ ਆ? ਉਹ ਭੈਣਾਂ ਮੁੱਟੀਆਂ ਕਹਿੰਦੇ ਇੱਕ ਛਾੜ ਦਿੱਤਾ ਗੁਰਦੁਆਰਿਆਂ ਨੂੰ, ਅੱਗੇ ਲਾਉਂਦਾ ਸਿੱਖਾਂ ਦੀ ਅੱਗ ਟੁੱਟੀ ਗਈ, ਤੇ ਤੁਹਾਡੇ ਕੰਮ ਤੇ ਜੂ ਨੀ ਸੜਕੀ, ਤੁਸੀਂ ਕਿਹੜੇ ਫੱਟੇ ਚੁੱਕਣਾ, ਕਿਹੜੇ ਚੁੱਕਣਾ ਫੱਟੇ ਤੁਸੀਂ? ਇਹ ਕਹਿੰਦੇ ਸੰਤ ਜੀ ਜੋ ਕਹੇਗਾ ਕਰਾਂਗੇ। ਮੈਂ ਇੱਕ ਬੇਨਤੀ ਵਿਸ਼ੇਸ਼ ਤੌਰ ਤੇ ਕੀਤੀ ਹੈ, ਉਹਦਾ ਦੱਸੋ ਕਿੰਨਿਆਂ ਨੇ ਤੁਹਾਡੇ ਤੇ ਅਸਰ ਕਮਾਉਂਦੇ ਆ, ਕਿੰਨਿਆਂ ਨੇ ਗੱਲ ਮੰਨੀ ਹੈ?
ਸੱਤ ਪਾਏ ਕਹਿੰਦੇ ਮੈਨੂੰ ਸਮੁੱਚੇ ਤੌਰ ਤੇ ਕਹਿੰਦੇ ਨੇ, ਵੀਹ ਮਹੀਨੇ ਦੇ ਵਿਸ਼ੇਸ਼ ਤੌਰ ਤੇ ਕਹਿੰਦੇ ਨੇ। ਉਹ ਸਿੰਘੋ ਮੋਟਰਸਾਈਕਲ ਲਓ, ਰਿਵਾਲਵਰ ਖਰੀਦੋ, ਇੱਕ ਇੱਕ ਪਿੰਡ ਵਿੱਚ ਇੱਕ ਇੱਕ ਮੋਟਰਸਾਈਕਲ ਤੇ ਤਿੰਨ ਤਿੰਨ ਰਿਵਾਲਵਰ ਤੇ ਤਿੰਨ ਤਿੰਨ ਨੌਜਵਾਨ ਪੈਦਾ ਹੋਵੋ। ਕਿੰਨੇ ਪਿੰਡਾਂ ਨੇ ਗੱਲ ਮੰਨੀ ਮੇਰੀ? ਹੁਣ ਵੀ ਉਹ ਫਿਕਰ ਲੱਗ ਗਈ ਹੈ, ਹੁਣ ਕਹੇ ਸੰਤ ਨੇ ਕੋਈ ਸ਼ਾਸਤਰ ਮਿਲ ਲਈ ਹੈ, ਸੰਤ ਕੋਲ ਦਾ ਗੁਟਕੇ ਦੇ ਪ੍ਰਸ਼ਾਦ ਉਹ ਲੈਣੇ ਦੇਣਾ ਲੈਣਾ। ਤੇ ਜੇ ਮੈਂ ਇਹਦਾ ਕਿਤੇ ਬਿਆਨ ਦੇ ਦਿੰਦਾ ਸੀ ਅਖਬਾਰ ਚ, ਤੇ ਭਾਜਾ ਦਾ ਬਿਆਨ ਆ ਜਾਂਦਾ ਸੀ, ਇਹ ਵੀ ਫੁੱਟ ਪਾਉਂਦਾ। ਇਹ ਇੱਕ ਵਿਅਕਤੀ ਦਾ ਪ੍ਰੋਗਰਾਮ, ਪੰਥਕ ਪ੍ਰੋਗਰਾਮ ਤਾਂ ਸ਼ਾਂਤ ਨਹੀਂ ਹੈ, ਫਿਰ ਰੱਖ ਲੈ ਸ਼ਾਂਤ ਨਹੀਂ ਸਾਹਿਬ ਕੀ ਕਹਿੰਦਾ। ਤੇ ਕਈ ਵੀਰ ਵੀ ਪੁੱਛਦੇ ਨੌਜਵਾਨ ਪੜ੍ਹੇ ਲਿਖੇ ਕਹਿੰਦੇ ਸੰਤ ਦੀ ਲਾਇਸੈਂਸ ਨਹੀਂ ਬਣਦੀ, ਲਾਇਸੈਂਸ ਨਹੀਂ ਬਣਦੇ ਕੀ ਕਰੀਏ? ਤੁਹਾਡੇ ਕੋਲ ਇੱਕ ਨੇ ਪੁੱਛਣੀ ਹੈ ਗੱਲ, ਛੋਟੀ ਜਿਹੀ ਹਾਂ ਮੈਂ ਚਿੱਤਰ ਦੇ ਰਿਹਾ। ਆਹ ਜਿੰਨੇ ਗੁਰੂ ਕੇ ਸਿੱਖ ਬੈਠੇ ਹੋ, ਕੀ ਤੁਸੀਂ ਆਨੰਦਪੁਰ ਦਾ ਮਤਾ ਲੈਣ ਚ ਸਹਿਮਤ ਹੋ ਜਾਂ ਨਹੀਂ? ਲੈਣਾ ਨਾ ਆਨੰਦਪੁਰ ਦਾ ਮਤਾ, ਤੇ ਜੇ ਆਨੰਦਪੁਰ ਦਾ ਮਤਾ ਲੈਣ ਤਾਂ ਲਾਇਸੈਂਸ ਕੀ ਕਰਨੇ ਆ? ਸਿੱਖ ਤੁਸੀਂ ਇੰਦਰਾ ਦੇ ਹੋ ਕਿ ਸਿੱਖ ਗੁਰੂ ਦੇ ਹੋ? ਤੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਜਹਾਂਗੀਰ ਤੇ ਕਿੰਨੇ ਲਾਇਸੈਂਸ ਲਏ ਸੀ? ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਔਰੰਗਜ਼ੇਬ ਤੇ ਕਿੰਨੇ ਲਾਇਸੈਂਸ ਲਏ ਸੀ? ਤੇ ਜੇ ਗੁਰੂ ਨੇ ਲਾਇਸੈਂਸ ਨਹੀਂ ਲਿਆ, ਤੇ ਜਿਹੜਾ ਮੁੰਡਾ ਪਿਓ ਵਰਗਾ ਨੇ ਉਹ ਲੋਕੀ ਕਹਿੰਦੇ ਹੋ? ਤੇ ਦਸਵੇਂ ਪਾਤਸ਼ਾਹ ਆਪਾਂ ਸਿੱਖ ਹੋਈਏ ਤੇ ਲਾਇਸੈਂਸ ਮੰਗੀ ਦੇ ਮੋਨੇ ਤੇ ਫਿਰ ਆਪਾਂ ਨੂੰ ਲੋਕੀ ਕਹਿਣਗੇ? ਆਨੰਦਪੁਰ ਦਾ ਮਤਾ ਲੈਣਾ ਕਿ ਨਹੀਂ? ਆਨੰਦਪੁਰ ਦੇ ਮਤੇ ਦੀ ਕਾਪੀ ਹੈ, ਉਹਦਾ ਛੇਵਾਂ ਪਹਿਰਾ ਪਾ ਲਓ। ਨਾ ਤਾਂ ਤੁਹਾਨੂੰ ਲੀਡਰ ਦੱਸਦੇ, ਤੇ ਨਾ ਅਖਬਾਰਾਂ ਵਾਲੇ ਲਿਖਦੇ ਹੈ, ਤੇ ਨਾ ਗੌਰਮੈਂਟ ਲਿਖਦੀ, ਧੋਖੇ ਲੁਕੇਣ ਬੈਠੇ ਹੈ। ਮੇਰੇ ਕੰਮ ਦਾ ਪਹਿਰਾ ਤਾਂ ਉਹੀ ਹੈ, ਵੈਸੇ ਬਾਕੀ ਵੀ ਕੰਮ ਦੇ ਹੈ, ਪਰ ਪੱਕਾ ਉਹਨੇ ਛੇਵੇਂ ਪਹਿਰੇ ਚ ਲਿਖਿਆ, ਛੇਵੇਂ ਚ, ਕਿ ਬਾਰਾਂ ਦੌਰ ਤੋਂ ਲੈ ਕੇ ਚਾਰ ਮਾਨ ਤੱਕ ਕਿਸੇ ਚੀਜ਼ ਦਾ ਲਾਇਸੈਂਸ ਬਣਾਉਣ ਦੀ ਕੋਈ ਲੋੜ ਨਹੀਂ। ਇਹਨੇ ਚ ਲਿਖਿਆ ਕਿ ਕਾਪੀਆਂ ਪੈਂਟ ਬਣ ਕੇ ਉੱਥੇ ਲੈ ਜਾਣਾ, ਤੋਂ ਤੇ ਇੱਕ ਕਾਪੀ ਰੱਖਿਆ ਕਰੋ ਖੀਸੇ ਚ, ਤੇ ਇੱਕ ਕਾਰਡ ਬਣਵਾ ਕੇ ਰੱਖ ਲਿਆ ਕਰੋ। ਉਹ ਤੀਹ ਵੀ ਪੈਂਦੀਆਂ, ਪੰਦਰਾਂ ਵੀ ਪੈਂਦੀਆਂ, ਮੇਲ ਜੀ ਲਿਖਾ ਦਿੰਦਾ। ਤੇ ਜਿਹੜਾ ਰਜਿਸਟਰ ਪੁੱਛੇ ਨੀ, ਲਾਇਸੈਂਸ ਕਿੱਥੇ ਆ? ਕਹਿੰਦੇ ਆਨੰਦਪੁਰ ਦਾ ਮਤਾ। ਇਹ ਬਣਾਇਆ ਕੀ ਨੀ ਹੈ? ਕੌੜਾ ਸਾਹਿਬ ਨੇ, ਬਰਨਾਲੇ ਨੇ, ਜਸਵਿੰਦਰ ਸਿੰਘ ਨੇ, ਗੁਰਵੀਰ ਸਿੰਘ ਨੇ, ਰਾੜੇਵਾਲ ਜੀ ਨੇ, ਭਾਗ ਸਿੰਘ ਐਮਐਲਏ ਨੇ, ਹੋਰ ਵੀ ਕਿੰਨੇ ਨੇ ਨਾਲ ਵਿੱਚ ਲਿਖੇ ਹੋਏ ਆ, ਉਹ ਪੜ੍ਹ ਲਏ ਤੁਸੀਂ ਸਾਰੇ। ਇਹਨਾਂ ਨੇ ਬਣਾ ਕੇ ਦਿੱਤਾ ਵੀ ਇਹਨੇ ਪਾਸ ਕੀਤਾ, ਕਿਉਂਕਿ ਪਹਿਲਾਂ ਲਾਇਸੈਂਸ ਵਾਲੇ ਵੀ ਪੁੱਛਦੇ ਨੇ ਤੂੰ ਕੈਮਰਾ ਕੰਡੀਸ਼ਨ ਕੀਤੀ, ਤੇ ਮਤਾ ਇਹਨਾਂ ਪਾਸ ਕੀਤਾ, ਆਪਾਂ ਉਹਦੀ ਪਾਲਣਾ ਕਰਨੀ ਹੈ। ਤੇ ਜੇ ਪੁੱਛਿਆ ਵੀ ਮੈਂ ਤਾਂ ਤੇਰੇ ਮਤੇ ਮੁਦਰ ਨੂੰ ਲੈਂਦੇ ਉੱਥੇ ਰੱਖੇ ਕਾਰਡਾਂ ਨੂੰ, ਤੇ ਤਿੰਨ ਵੱਖੀ ਵਿੱਚ ਵੀ ਲਗਾਏ ਤਾਂ ਤੂੰ ਗਾ ਤੇਰੇ ਵਿਸ਼ੇਸ਼ ਦੇਵਾਂਗੇ, ਆਪਾਂ ਮਤਾ ਪਾਸ ਹੋ ਜੂ। ਜੇ ਪਵਨ ਕੁਮਾਰ 230 ਗ੍ਰਨੇਡ ਰੱਖ ਸਕਦਾ, ਪਵਨ ਕੁਮਾਰ, ਤੇ ਤੁਸੀਂ ਸਿੱਖਾਂ ਦੇ ਪੁੱਤ ਕਿਉਂ ਨੀ ਰੱਖ ਸਕਦੇ? ਕੀ ਕਾਰਨ ਹੈ? ਹਾਂ, ਜੇ ਬਹੁਤੇ ਕਾਨੂੰਨ ਦੇ ਪਾਬੰਦ ਹੋ ਗਏ, ਉਹਦੇ ਕੋਲੇ 230 ਗ੍ਰਨੇਡ ਨਿਕਲੇ ਸੀ, ਪਰ ਉਹ ਆਪਾਂ ਘੱਟ ਗਿਣਤੀ ਹੈ, 30 ਘੱਟ ਰੱਖ ਰੱਖੋ, 200 ਗ੍ਰਨੇਡ ਤੱਕ ਇਹਨੇ ਘਰ ਰੱਖਿਆ ਕਰੋ। ਆਪਣੇ ਪਿਤਾ ਦਾ ਹੁਕਮ ਹੈ, ਬਿਨਾ ਸ਼ਾਸਤਰ ਕੇਸ ਨੂੰ ਮਰਨ ਭੇੜ ਜਾਣੋ, ਗਾਹ ਕਾਨ ਪਾ ਕੇ ਪਿਤਾ ਲੈ ਸਧਾਨੋ, ਇਹੀ ਮੇਰ ਆਗਿਆ ਸੁਣੋ ਹੋ ਪਿਆਰੇ, ਬਿਨਾ ਸ਼ਾਸਤਰ ਕੇਸ ਨੂੰ ਨਾ ਦੇਣਾ ਗੁਜ਼ਾਰੇ। ਮਹਾਰਾਜ ਕਹਿੰਦੇ ਜਿਹਦੇ ਕੋਲ ਸ਼ਾਸਤਰ ਨਹੀਂ ਤੇ ਕੇਸ ਨਹੀਂ ਜਿਹਦੇ ਸਿਰ ਤੇ, ਨਾ ਉਹਨੂੰ ਕਦੇ ਦਰਸ਼ਨ ਦੇਣੇ ਦਾ, ਤੁਹਾਨੂੰ ਲੱਖ ਜਤਨ ਕਰਨੇ ਪਏ। ਰਾਜ ਕੀ ਹੈ? ਤੇ ਛੱਲੀ ਰਾਮ ਉਹਨਾਂ ਦੇ ਮੂੰਹ ਸਿਰ ਮੁੰਨ ਕੇ ਮੁਹੰਮਦ ਵਰਗਾ ਕੀਤਾ, ਮੁਹੰਮਦ ਦੇ ਕੋਲੇ ਵਰਗਾ ਕੀਤਾ, ਉਹਨੇ ਕੰਦੀ ਵਰਗਾ, ਛੰਨੇ ਵਰਗਾ ਸਿਰ ਕੀਤਾ, ਤੇ ਕਹਿੰਦੇ ਨੇ ਸਾਡੇ ਨਾਲ ਕਣਗੀ ਤੇ ਗੱਲਾਂ ਕਰਦੇ ਗਏ, ਤੇ ਉਹ ਕੇਸਾਂ ਧਾਰੀ ਰਹੇ ਘੱਟ ਕੇ, ਫਿਰ ਮੋਨੇ ਨੇ ਗੱਲਾਂ ਕਰਨੀਆਂ ਪੈਂਦੀਆਂ ਹੋਣੀਆਂ। ਮਹਾਰਾਜ ਨੇ ਕਿਹਾ ਅਸਤਰ ਪਾਣ ਖੰਡੇ ਖੜਗ ਕੁਪਕ ਪਵਰ ਪੀਰ ਸਾਹਿਬ ਸਰੋਈ ਸੈਤੀ ਲੈ ਹਮਾਰੇ ਪੀਰ, ਤੇ ਸਾਡੇ ਪ੍ਰਾਚਨ ਸ਼ਾਸਤਰ ਰੱਖਣੇ ਮਾੜਾ, ਕਿਰਪਾਨ ਛੇ ਇੰਚੀ ਨੌ ਇੰਚੀ, ਤੇ ਜੇ ਤੇਰੇ ਪਾਲ ਨੂੰ ਤੈਨੂੰ ਅਧਿਕਾਰ ਕੀ ਹੈ ਕਿਰਪਾਨ ਦਾ ਫੈਸਲਾ ਕਰਨ ਦਾ? ਜੇ ਛੱਲੀ ਰਾਮ ਰੱਖ ਸਕਦੇ ਹੋ ਤੁਸੀਂ ਵੀ ਰੱਖੋ, ਜੇ ਰੱਖ ਸਕਦੇ ਵੱਡੇ ਤੋਂ ਵੱਡਾ ਹਥਿਆਰ ਰੱਖੋ, ਪਰ ਹਥਿਆਰ ਰੱਖ ਕੇ ਕਿਸੇ ਨੇ ਘਰ ਨੂੰ ਅੱਗ ਲਾਉਣੀ, ਘਰ ਲੁੱਟਣਾ, ਮਸੂਮ ਨੂੰ ਮਾਰਨਾ, ਕਿਸੇ ਦੀ ਇੱਜ਼ਤ ਲੁੱਟਣੀ, ਇਹਦਾ ਮੈਂ ਬਹੁਤ ਵਿਰੁੱਧ ਹਾਂ। ਇੱਕ ਮੇਰੀ ਬੇਨਤੀ ਹੈ ਤੁਹਾਡਾ ਚਰਨ, ਪੂਰੀ ਹਦਾਇਤ ਹੈ, ਕਿੰਨੀ ਕਟਾਵਧੀ ਸ਼ੁਰੂ ਹੋ ਜਾਵੇ, ਕਿੰਨੀ ਸ਼ਾਂਤ ਨਹੀਂ ਹੋ ਜਾਵੇ, ਜੋ ਮਰਜ਼ੀ ਹੁੰਦਾ ਫਿਰ
जो किसी की धी भाव अपने घर भावे मरकदारियों भी क्यों ना हो चाहे किसी होर भी हो भाव घरे आ रहे हैं अपनी भाव समझ के घरे रखने की इज्जत नहीं निकली गई यह चेता रखे अपने मन में अपने इसका हुक्म का शस्त्र भारी होगा तो शनि रावण वालों की है तुलसी भगत ने आराधना की तो रामचंद्र जी प्रगट हो गए तो रामचंद्र ने प्रगट हो चंकी धोती बदी है सिर से सोना दूंगा रामचंद्र जी ने तो तुलसी मत्था नहीं टेकदा तो भगवान रामचंद्र जी कह रहे कि यार मत्था नहीं टेक रहा कहना तू रामचंद्र जी है हाँ मैं तो तेरी भावना करके प्रगट ना हो कहीं बिल्कुल गलत है तुलसी रामायण पढ़े करे एक लिखा हुआ तुलसी मस्तक पौतिक धनशबान हो हाथ तुलसी जी कहते रामचंद्र जी साडा मत्था तेन पा के कहना जे तेरे हाथ से धनश के तीर आने राम को मारन गया इधर पैरोकार रोहबर भी कहना धनश के तीर लिया इधर रोहबर पैरोकार ने कहना लिया कोई तलवार लाया बंदूक लाया रिवालवर लाया चेत लाया इधर कोई तो लिया हम किसी सोचना भी किने पुत बन के चलना गुरु के पुत बन के शस्त्र रख लो इंद्रा के पुत बन के चटनी कर लो वैसे गौरव इतिहास जोड़े भी पूरा तो हैगी है गुरबाणी भी पूरा तो हैगी है पहले ही पर चपली भी पूरा दुनिया च किते नहीं चपली भी पूरा है तो इतो एक दिल्ली भवन के हो रही है होर कित नहीं हम प्रचार है नित का यह कहते पिंडरा कांग्रेस ना हो गया मेरे को भाईओ कोई कांग्रेसी आ जाए कांग्रेड आ जाए चाहे कोई होर आ जाए मेरा काम तो गात्रे कृपान पानी नशे छड़ा है जो भाला एक कोई कांग्रेसी पांच सत्त कह देने पिंडरा वाले सामने अमृत छका दो तो मैं किमें कहूंगा नहीं छका जो मेरी ड्यूटी अमृत छका मैं ड्यूटी में कपाही करा तो कल भी पर मैंने मुआफ किए कर वीर ने यह भी शक है कि बठिंडे के इलाके सिंह प्रचार ही कुछ हो मेरे को रिपोर्ट आई है कि पिंडर वाले श्रोमणी अकाली दल का प्रधान बन फिर तेरे बारे में स्पष्टीकरण तुम रख दे रहे अखबारों वाले तो भाई छाप दे रहे अब प्रेमी मेरे शहर बचाया सुन के छाप दें तो चंगी गल होगी बहुत घट छाप रहे कहना कि करना काम है हमारे इतने बाबे खड़क सिंह ने मंत्र पाया सरिए तो गादरा पा पा के लेंटर मजबूत किया जब पाना हों लेंटर के बच्च पाने वाझ वास खड़े देंगे जो गल कर तो फिर काम भी करना ही होगा जब गल पोलिया पोलिया तो पाने सेंटिया सारे छत्र खा लेना मैं अपनी जिंदगी में अपनी मैं खुद की गल कर रहा जिस दे संभव नहीं तो तेरह साल पर जस सिंह गल भी चल पेटी जाता है मैं अपनी जिंदगी श्रोमणी अकाली दल का प्रधान श्रोमणी कमेटी का प्रधान कोई श्रोमणी कमेटी का मैंबर MLA एंटी वजीर किसी भी निराज में तो मैं बैठा जो किसी गुरु की संत सदा दोगे मैं भुगतेंगे मैं तो ना तो लीडर हाँ ना तो संत है तोड़ा चौकीदार है गोला तोड़ा नौकर है जोड़े झाड़ने झाड़ने प्रचार ने जो हम झाड़ के हटे हैं नौजवानों एक ताड़ा करने की बेनती है बिठाने से वखरे वखरे भी पवन गए वखरे कर लगे तो सूच नहीं होना काम जिथे जिथे बैठे हो जिन्होंने केस दायरा कटाया तो शराबा पीते हो तो मैंने एक बेनती है तो ध्यान में सुन के हाँ क्यों हम छेती दिन हाँ मेरे को मेरे को एक जरा पिंडा दो जथेदार जो तौर पर सेवादार चुने जा रहे हैं उन्हें प्रति एक बेनती है मेरे नाल ना यह लिखाओ जिन्हें फांसी का रस्ता चंगा लगता है जिन्हें चरखड़ी से चढ़ना जिन्हें फांसी का रस्ता चंगा लगता है चरखड़ी से चढ़ना है जिन्हें उबर के देगे प्यार है जिन्हें मोटर साइकिल से चढ़ के हक लेना ते अपना शरीर तरी से रख के यार की गली च फिरने मेरे को ना वो लिखाओ तो जिन्हें टिकट लेनी है कुर्सी वाली दूजी टिकट नहीं कुर्सी वाली टिकट भी नहीं लेनी है तो मुंडे कुड़िया ने नौकरी से लाने वो लालच चाह के मेरे को उन्हें लिखाओ अगर जो मर्जी खा लो मेरे को लालच लूलच कोई नहीं है कि चेयरमैन की कुर्सी दिन तुम मैंबर बनाने
फांसी चढ़ने से लिखवा दे, हक लेने से लिखवा दे, मरने से लिखवा दे, देश कौम की राखी लाए तो श्री गुरु ग्रंथ साहब लाए तो खून देने से लिखवा दे, तेरे कुर्सी तैयारी रखनी चंद बचाने तो फिर जिधर मर्जी लिखा मेरे को भुलेखे चने कि आ गए। एक जिन्हें तेजर कटाए शराब पीते हो तो चरण च एक निम्रता सहित बेनती है तो मैं भरा बना अपने जे तो भरा बनना तो हाँ कह दो नहीं बनना तो मैं कह दो पर अजे होने तो सुन ले सारा हाँ ता के जे मैं चंगे समझते हो जो मिटे समझते हो तो फिर हाँ ना के जिम्मेदारी कट्टी है तो बोलो भी वही जिन्हें कट्टी जिन्हें रखी उन्हें रख बोलो मैं चंगा समझते हो मेरे भरा बनना तो केसवाड़ा रखना शराब छड़नी है फिर हाँ कहो तो जो मैंने मिटा समझते शराब पीने के दाड़ी कटोनी है तो फिर मैं कह रहे हो फैसला कर लो जिन्होंने कट्टी है देखो भरा बनना कि नहीं बनना जो बनना है तो यह जो चंगा कहोगे केस बारा रखना पैना तो शराब छड़नी पैनी है मिटा कह रहे हो खड़ा छुट जो जो केस बारा रखवा के तो तुम क्या मैं संत मनो तो मत्था टेको आप भी रगड़ के मन लो वैसे पहले रगड़ के मन के भी कहने ही मन लो तो जो तुम क्या मेरे चेले बन गए तो भी मन लो भरा बना के चलना तो भरा मैं थोड़ा मैं चेला मैं तुम मेरे चेले हो मेरा प्रचार तो हम तुम सारे विशेष तौर पर बठिंडा से रोपड़ का इलाका है बाकी सारी संत जितने आए हो एक संघ उठ के दसो ही हम मेरा प्रचार ये पंथ ने हक ना के कांग्रेस ने हक दे जाके सिखी सुनों तो फिर जरा दर्द फिर जरा अखबारों में पाऊंगा ये भी सरकारी है ये भी कांग्रेस का इवेंट है मेरे मन च तो बोझ कोई नहीं पर मैं पूछना पाया तुम्हें तुम्हें तो सारे मेरे को आके कहनी है अभी तेरे नाल है तो जो बाहर गाला करने तेरे काम से दूरी सड़की वो कर दे कहनी है इन्होंने हटाने का एक रास्ता है पग ला के नहीं हटाने कुट के नहीं हटाने गाला कट के नहीं हटाने एक एक रास्ता अख्तियार करो जोड़ी स्टेज से गाला कटने वाला कोई बोलता है तो उसे संगत देखी होंगी है हजारों के हिसाब ने उसे उठ के जिन्हें अखबारों से गाला कटिया है उन्हें कहो हाथ जोड़ कर गुरमुख असि तो हाँ गदार नी तू सतोमई तो तेरे वास्ते स्टेज से थान कोई नहीं तू कृपा करके अपने घर में जा असि मोर्चे च भी जावे जथा लेके भी जावे पंथ वास्ते अपने पुनदान भी करोंगे तो खून भी दे लेंगे पंथ भी असि नाल है पर जरा तू निंदा करने वाला है असि तेरे नाल भी तेरे रस्ते गदार नाल तुरेंगे जो संगत ने जवाब देते ने तेरे मरी मां कोई दब के साड़ के आया हों इस तरह का मूह करके मेरे साफा रखे तुरे आने पता लग जाए संगत खड़ी कितने है वो गदार कहेंगे है तुम छे सौ का जत्था लेके आ जाते हैं तो कल गदार कहेंगे कि मैंने ये नहीं कि एक मनुख ने गदार कह तो अपना जत्थे बंद करना बिल्कुल गलत है जत्थे लाने हैं ये मोर्चा ना तो लौंगोवाल का ना मोर्चा पंडरा वाले का ना मोर्चा किसी होर लीडर का ये मोर्चा असल पंथ का है मोर्चे भी सदना जरूर हर हर करना हर कीमत पर तो करना भी आनंदपुर के मते पे है ये नहीं चंडीगढ़ सठ चाली च होगा तो फलाना कुछ हो जाए एक समय परखना होना तुहाडा भी तो मेरा भी उदो पता लगना भी असं दिन संघ देन तो मुखर की कड़ी है उदो पता लगेगा जो काम पूरा होने लगा जो तो आनंदपुर के मते के आधार से पूरा काम हो गया फिर तो आप जकारे छड़ने सारे ने तो जो उदो काम कम होया घट होया थोड़ा होया तो फिर मेरी जिम्मेवारी एक कम दसण की तेरा चौकीदारा कर दी कि सिंह आनंदपुर के मते की कापी ए कुछ लिखा होया तो इन्हों भरावों ने लिखा मैं तो लिखा नहीं तेरे मुताबिक आ चीजा मिल गई बाकी इन रही तुम दसो हम की कर लो तो जो तो लकीर के फकीर बन के घर में जाना हो तो फिर दबाओ छिपर खाने एक दिकारा छड़ दो तो फिर पूरा हक लगा तो फिर डट दो जिम्मेवारी मेरी दसन की जो तो दसन तो मैं कमजोरी लिखाई है तेरे लीडर की कान मनी तो मैं तुम मुआफ ना करो तो जो तो लकीर के फकीर बन के तुम कर गए तो कहने की तुम मुआफ तो नहीं करना और कि दो वीर असी गुरुओं ने स्थान पर मोर्चा रन हो आए हो
ਆਨੰਦਪੁਰ ਦੇ ਮਤਾ ਪਾਸ ਪੁੱਤਰਾਂ ਨੇ ਦਸ ਦੇ ਸਥਾਨ ਤੇ ਵੀ ਖਾਲਸਾ ਜੰਮਿਆ ਤੇ ਇਹ ਵੀ ਅਰਦਾਸ ਹੋਈ ਹੈ ਮੇਰੀ ਪੀੜ ਦੇ ਨਾਲ ਤੇਰੇ ਸਥਾਨ ਤੇ ਲਾਟੇ ਦਾ ਕੰਮ ਖੜੇ ਨਹੀਂ ਕਿਤੇ ਤੇ ਦੋਵੇਂ ਗੁਰੂ ਇੱਕ ਪਰਿਵਾਰ ਨੇ ਚੁਕਾਉਣੇ ਜਿਹਦਾ ਕਿਰਾਏ ਪਾ ਕੇ ਸਾੜਨੇ ਮਾਫ਼ ਕਰਨੇ ਕੋਈ ਵੀ ਦੋਵਾਂ ਤੋਂ ਇਹ ਆਪਦਾ ਦੇਖ ਲਓ ਸੋਚ ਲਓ ਪਾਣੀ ਪੇਟੇ ਬਾਰੇ ਤੇ ਸਮਾਪਤੀ ਵਿੱਚ ਇੱਕ ਬੇਨਤੀ ਹੈ ਤੁਹਾਡਾ ਕਰਨੇ ਤੇ ਇਹ ਦੋ ਕਲੀਡਰ ਉਸੇ ਇਧਰੋਂ ਗਾਹ ਭੇਜ ਦੇ ਇੱਕ ਮਲੀਨੀ ਸਾਹਿਬ ਹੁੰਦੇ ਸੀ ਖੋਰ ਸੀ ਨਾਲ ਸਰਦਾਰਾ ਸੇ ਕੋਹਲੀ ਉਹਨੂੰ ਇੱਥੇ ਭੇਜ ਦੇ ਮਿਲਾ ਤੇ ਚੰਗ ਨਹੀਂ ਮਿਲੀ ਆਵਾਜ਼ ਲੰਘੇ ਦੇਖਾ ਸਰਦਾ ਛੱਡਿਆ ਤਾਂ ਮਲੀਨੀ ਸਾਹਿਬ ਇਸ ਨਾਲ ਇਸ ਨੂੰ ਤਾਂ ਗਾਹ ਲਾਉਣਾ ਸੰਗ ਲਓ ਇੱਕ ਦੋ ਆਵਾਜ਼ ਗਾਹ ਲੰਘੇ ਪਿੱਛੇ ਨੂੰ ਵੀ ਲੈਂਦਾ ਸਾਰੀ ਸੰਗਤ ਦੇ ਚਰਨਾਂ ਵਿੱਚ ਪੰਥ ਦੀ ਨੰਗੇ ਪੜ ਹਮਾਇਤ ਕਰਨੀ ਹੈ ਨੰਗੇ ਪੜ ਘੁੰਡ ਜਾ ਕੱਢ ਕੇ ਨਹੀਂ ਜਿਵੇਂ ਕਈ ਵਾਰ ਇਹ ਭਾਈ ਘੁੰਡ ਕੱਢ ਲੈਂਦੇ ਹਨ ਕਿਸੇ ਦੀ ਮਦਦ ਕਰਨੀ ਪਵੇ ਕਿਉਂ ਮੌਕੇ ਤਾਂ ਕਰਦੇ ਨੇ ਪ੍ਰਤੱਖ ਨਾ ਸਾਹਮਣੇ ਨਾ ਗੱਲ ਕਰਾਂ ਕਿਸੇ ਦੇ ਇਸ ਤਰ੍ਹਾਂ ਨਹੀਂ ਕਰਨੀ ਘੁੰਡ ਚੁੱਕ ਕੇ ਪੰਥ ਦੀ ਮਦਦ ਕਰਨੀ ਹੈ ਡੱਟ ਕੇਸਰੀ ਨਿਸ਼ਾਨ ਕੇਸਰੀ ਨਿਸ਼ਾਨ ਸਾਹਿਬ ਦਾ ਰਹਿਣਾ ਥੱਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਨੂੰ ਪੂਜਣਾ ਨਹੀਂ ਅਕਾਲ ਤਖ਼ਤ ਸਾਹਿਬ ਤੇ ਹਰਿਮੰਦਰ ਸਾਹਿਬ ਤੋਂ ਦੂਰ ਨਹੀਂ ਹੋਣਾ ਪਰ ਇਹਦੇ ਵਿੱਚ ਇੱਕ ਨੁਕਤਾ ਜ਼ਰੂਰ ਚੇਤੇ ਰੱਖਿਓ ਤੇ ਮੈਂ ਕਹਿੰਦਾ ਚਲੋ ਪਿੰਡਾਂ ਵਾਲੇ ਕਹਿੰਦੇ ਪੰਥ ਦੀ ਹਮਾਇਤ ਕਰਨੀ ਹੈ ਠੀਕ ਹੈ ਜੋ ਮਰਜ਼ੀ ਖੜੇ ਦੇ ਹਮਾਇਤ ਦੀ ਹਮਾਇਤ ਹੈ ਇਹਦੇ ਚ ਇੱਕ ਗੱਲ ਚੇਤੇ ਰੱਖਣੀ ਜ਼ਰੂਰੀ ਹੈ ਕੇਸਰੀ ਨਿਸ਼ਾਨ ਸਾਹਿਬ ਦਾ ਨਾਂ ਲੈ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਵਾਸਤਾ ਪਾ ਕੇ ਪੰਥ ਦੇ ਨਾਂ ਦੀ ਡੁਬਦੁਬੀ ਖੜਕਾ ਕੇ ਹੁਕਮਨਾਮੇ ਦੀ ਉਲੰਘਣਾ ਕਰਕੇ ਸ਼ਹੀਦਾਂ ਦਾ ਖੂਨ ਪੀ ਕੇ ਨਰਕ ਧਾਰੀਆਂ ਨੂੰ ਬਾਪੂ ਕਹਿ ਕੇ ਉਹਨਾਂ ਤੋਂ ਵੋਟਾਂ ਲੈ ਕੇ ਕੋਸੀ ਨੂੰ ਕੌਣ ਜਿਨ੍ਹਾਂ ਨੂੰ ਰੱਖਿਆ ਜਾ ਰੱਖਣ ਦੇ ਇੱਛਕ ਹੈਗਾ ਨੂੰ ਉਹਨਾਂ ਤੋਂ ਬਚ ਕੇ ਰਹੋ ਜੇ ਤਾਂ ਮੈਂ ਨਰਕ ਧਾਰੀਆਂ ਨੇ ਘਰੇ ਜਾ ਕੇ ਜੇ ਤਾਂ ਮੰਗੀਆਂ ਦਾ ਮੰਗਾ ਤੇ ਮੇਰੇ ਕੋਲ ਜਿੰਨਾ ਤੁਸੀਂ ਹੋਣਾ ਦਰਾੜਾ ਪੌੜੀਆਂ ਕਰੋ ਤੇ ਜੇ ਤੁਹਾਨੂੰ ਦੱਸਣਾ ਵੀ ਮੈਂ ਤੁਹਾਡਾ ਚੌਕੀਦਾਰ ਹਾਂ ਤੇ ਫਿਰ ਭਾਵੇਂ ਘਰ ਨੂੰ ਮੰਗਾਓ ਫੈਸਲਾ ਤੁਸੀਂ ਆਪਣਾ ਆਪ ਹੀ ਕਰਨਾ ਮੈਂ ਆਪਣੇ ਹੱਥ 'ਚ ਫੈਸਲਾ ਲਿਆਉਂਦਾ ਲੀਡਰ ਪਾਸ ਦੇ ਹੱਥ 'ਚ ਰੱਖਦੇ ਉਹਨਾਂ ਵੀ ਦੂਜੇ ਨੇ ਫੈਸਲਾ ਕੀਤਾ ਕਿਤੇ ਭੇਜ ਨਾ ਦੇਣ ਅੰਦਰ ਸਾਨੂੰ ਇਹ ਫੈਸਲਾ ਚੇਤੇ ਰੱਖਿਓ ਤੇ ਇੱਕ ਦੂਜੇ ਹਰਿਮੰਦਰ ਸਾਹਿਬ ਕਈ ਪੌਦੇ ਕਰਨਾ ਕੀ ਹੈ ਨਿਸ਼ਾਨਾ ਕੀ ਹੈ ਟਾਰਗੇਟ ਕਰਕੇ ਦੱਸਣਾ ਚਾਹੀਦਾ ਟਾਰਗੇਟ ਇਹੋ ਹੀ ਹੈ ਦੂਜੇ ਹਰਿਮੰਦਰ ਸਾਹਿਬ ਤੇ ਪਤਾ ਲੱਗ ਗਿਆ ਕਿ ਪੁਲਿਸ ਨੇ ਹਮਲਾ ਕਰ ਦਿੱਤਾ ਹੈ ਪਰ ਪੂਰਾ ਪਤਾ ਕਰਕੇ ਇਹ ਨਾ ਲੱਗ ਗਿਆ ਕਿ ਚਿੱਤਰਾ ਛੱਡ ਕੇ ਤੁਸੀਂ ਕੰਮ ਸ਼ੁਰੂ ਕਰਦੇ ਹੋ ਜਦੋਂ ਹਰਿਮੰਦਰ ਸਾਹਿਬ ਤੇ ਹਮਲਾ ਹੋਵੇ ਉਸ ਦਿਨ ਆਪ ਦੇ ਨਾਲ ਨੇ ਕਸਬਿਆਂ ਤੇ ਵੱਡੇ ਸ਼ਹਿਰਾਂ ਵਿੱਚ ਆਹ ਪੱਗ ਤੇ ਦੇਣਾ ਕੋਈ ਦਿਖਣਾ ਨਹੀਂ ਚਾਹੀਦਾ ਹੈਗਾ ਮੁਸਲਮਾਨਾਂ ਤੇ ਤਰਸ ਕਰੋ ਪਰ ਇਹ ਗੱਲ ਮੈਂ ਤਾਂ ਕਹੀ ਹੈ ਜੇ ਹਰਿਮੰਦਰ ਸਾਹਿਬ ਤੇ ਗੱਲ ਹੋਵੇ ਕਈਆਂ ਨੇ ਰੋਕ ਦੇਣਾ ਨਾ ਪੰਦਰਾਂ ਇੱਕ ਨੇ ਚੁੱਕ ਲਿਆ ਫਿਰ ਤੇਰੇ ਫੱਟੇ ਇਸ ਤਰ੍ਹਾਂ ਨਹੀਂ ਇਹ ਗੱਲ ਰੱਖੀ ਹੈ ਵੀ ਜੇ ਇੱਥੇ ਹੋਵੇ ਤੇ ਚੇਤਾ ਰੱਖ ਲਿਓ ਤੇ ਚੱਕਰ ਦੇ ਡਾਉਣ ਨਾ ਵੜਦੇ ਫਿਰ ਇਹ ਫਿਰ ਇਹ ਧੂਪਾਂ ਨੂੰ ਵੜਦੇ ਹੁੰਦੇ ਆ ਇਹ ਪਹਿਲਾਂ ਹੀ ਆਪਣੀ ਤਿਆਰੀ ਕਰਕੇ ਰੱਖਿਓ ਉਹ ਥੱਲੇ ਨੂੰ ਟਿਕਾਏ ਛੱਡਣਾ ਉਹਨੇ ਸਾਡੇ ਨਾਲ ਸਹਿਮਤ ਹੋ ਗਏ ਆਰਡਰ ਤੇ ਆਰਡਰ ਰੱਖ ਲੈਣਾ ਹੁੰਦਾ ਆਰਡਰ ਕਿਵੇਂ ਕਿਵੇਂ ਨਹੀਂ ਮੇਰੇ ਵੱਲੋਂ ਤਾਂ ਹੋ ਗਿਆ ਪਰ ਆਰਡਰ ਮੰਨਿਆ ਫਿਰ ਦੇ ਆਰਡਰ ਮੰਨਿਆ ਨੀ ਕਿਸੇ ਨੇ ਆ ਜਿੰਨੇ ਬੈਠੇ ਕਿੰਨੇ ਨੇ ਝਾੜ ਲਏ ਆ ਇੱਕ ਜਿਹੜਾ ਕਹਿੰਦੀ ਹੈ ਅਖਬਾਰਾਂ ਵਿੱਚ ਵੀ ਆਉਂਦਾ ਤੇ ਕਈ ਆਣ ਕੇ ਪੁੱਛਦੇ ਆ ਸੰਤ ਵੀ ਕੋਈ ਹਿੰਦੂਆਂ ਬਾਰੇ ਸਪਸ਼ਟੀ ਕਰਨਗੇ ਇਹ ਠੇਕਾ ਨੇ ਵੀ ਸੰਤ ਦਾ ਸਿੱਖ ਸਪਸ਼ਟੀ ਕਰਨਗੇ ਨੇ ਇੱਕ ਆ ਪੁੱਛਦੇ ਆ ਵੀ ਖਾਲਸਾ ਬਾਰੇ ਕੋਈ ਦੱਸਿਆ ਕਰੋ ਸਾਨੂੰ ਤੁਹਾਡਾ ਕੀ ਖਿਆਲ ਹੈ ਮੇਰਾ ਖਿਆਲ ਤਾਂ ਬਹੁਤ ਵਧੀਆ ਤੁਸੀਂ ਪੜ੍ਹਿਆ ਹੋਵੇਗਾ ਅਜੇ ਗੁਰਮੁਖਾ ਉਹਨਾਂ ਨੂੰ ਵੀ ਕਹਿਣਗੇ ਵਿੱਚ ਦੇ ਅਸੀਂ ਤੇਰੇ ਵਾਲ ਕੋਈ ਲਿਖ ਸਕਦੇ ਤੇ ਲਿਖਦੇ ਦੇ ਕੰਮ ਕੰਮ ਕਰ ਸਕਦੇ ਮੈਂ ਤਾਂ ਖਾਸ ਤੌਰ ਦਾ ਵਿਰੋਧ ਕੀਤਾ ਤੇ ਮੈਂ ਅਜੇ ਹਮਾਇਤ ਕੀਤੀ ਹੈ ਮੈਂ ਵਿਰੋਧ ਕੀਤਾ ਮੈਂ ਅਜੇ ਹਮਾਇਤ ਕੀਤੀ ਹੈ
ਦੇਸ਼ ਵਿਚ ਹੀ ਆਪਾਂ ਰਹਿਣਾ। ਜਿਹੜੇ ਲੋਕ ਕਹਿੰਦੇ ਨਾ ਦੇਸ਼ ਚੋਂ ਨਿਕਲ ਗਏ, ਇਹਨਾਂ ਨੇ ਬੜਾ ਭਾਰੀ ਭੁਲੇਖਾ। ਉਹ ਮੈਂ ਕੀ ਦੱਸਿਆ, ਜਿਹੜਾ ਹੁਣ ਦੱਸਿਆ ਸੀ ਲੀਡਰ ਨੇ, ਇੱਕ ਜੀਰੀ ਨਾਲ ਕੋਈ ਜਾਣ ਹੈ, ਉਹਨੇ ਆਪਣੀ ਇੱਕ ਖਬਰ ਦਿੱਤੀ ਹੈ ਕਿ 11 ਵੱਜ ਗਏ ਹੈ ਇੱਕ ਘੰਟੇ ਰਹਿੰਦਾ 12 ਵੱਜਣ ਚ। ਉਹਨੂੰ ਮੱਥੇ ਤਾਂ ਲੱਗਾ ਨੀ, ਤੇ ਉਹਨੇ ਲਿਖਣਾ ਨੀ ਸੀ। ਤੇ ਮੈਂ ਅਖਬਾਰਾਂ ਵਾਲਿਆਂ ਨੂੰ ਬੇਨਤੀ ਜ਼ਰੂਰ ਕਰਦਾ, ਖਬਰ ਮੇਰੀ ਸ਼ਾਪ ਤੇ ਬਾਕੀ ਜੋ ਕੱਟਣੀ ਹੈ ਤੇ ਤੁਹਾਡੀ ਮਰਜ਼ੀ। ਗੀਰੀ ਲਾਲ ਨੂੰ ਸੰਬੋਧਨ ਕਰਕੇ ਕਿ ਗੀਰੀ ਲਾਲ, ਤੈਨੂੰ ਪਤਾ ਨੀ ਜਿਹੜੇ ਤੁਹਾਡੀਆਂ 30,000 ਜਾਂਦੀਆਂ ਸੀ, ਉਹਨੇ ਪੱਗਾਂ ਵਾਲੇ ਛੁਡਾ ਕੇ ਲਿਆਏ ਆ। ਕੈਂਚੀ ਤੇ ਪਛਣਾ ਦੋ ਦਾ ਤੇ ਫਿਰਕਾ ਪੈਸੀ ਦੇ ਪ੍ਰਤੀਕ ਹੈ, ਕਿਰਪਾਨ ਏਕਤਾ ਦੀ ਪ੍ਰਤੀਕ ਹੈ। ਜੋ ਵੀ ਕਿਰਪਾਨ ਨੂੰ ਅੱਜ 12 ਵਜੇ ਵਾਸਤੇ ਨਿਵਾਰਿਆ ਜਾਂਦਾ, ਉਹ ਕੈਂਚੀ ਪਛਣੇ ਵਾਲੇ ਚੇਤਾ ਕਰਨ, ਗੀਰੀ ਲਾਲ ਵਰਗੇ ਜਾਣ ਵਰਗੇ, ਤੇ ਬਾਕੀ ਵੀ ਜਿਸ ਤਰ੍ਹਾਂ ਬੈਠੇ ਪ੍ਰਧਾਨ ਮੰਤਰੀ ਤੱਕ, ਜਿਹੜੀਆਂ 30,000 ਛੜਾਈਆਂ ਉਹ ਕੈਂਚੀ ਤੇ ਪਛਣੇ ਵਾਲਿਆਂ ਨੇ, ਕਿ ਕੈਂਚੀ ਤੇ ਪਛਣੇ ਨਾਲ ਨੀ ਛੜਾਈਆਂ, ਉਹ ਕਿਰਪਾਨ ਵਾਲਿਆਂ ਨੇ ਕਿਰਪਾਨ ਨਾਲ ਛੁਡਾ ਕੇ ਲਿਆਂਦੀਆਂ ਸੀ, ਉਹ ਚੇਤਾ ਰੱਖਿਓ। ਜਿਹੜਾ ਦੇਸ਼ ਦਾ ਦਰਾਜੇ ਬਣ ਕੇ ਸਿੱਖਾਂ ਨੇ 12 ਨੂੰ ਨਿਵਾਰ ਰਹੇ, 12 ਵਜਣ ਨੂੰ, ਇਹਨਾਂ ਸਿੱਖਾਂ ਨੇ 100 ਪਿੱਛੇ 90 ਸਿਰ ਦਿੱਤੇ ਧਰਤੀ ਵਾਸਤੇ। ਤੇ ਜਿਹੜੇ ਕਹਿੰਦੇ ਆ ਕਿ ਇੱਥੋਂ ਨਿਕਲ ਗਏ, ਅਸੀਂ ਉਹਨਾਂ ਨੂੰ ਥੋੜ੍ਹਾ ਜਿਹਾ, ਬਹੁਤਾ ਨਹੀਂ ਅਜੇ ਸਮੇਂ ਤੋਂ ਦੱਸੂਗਾ, ਤੁਹਾਨੂੰ ਥੋੜ੍ਹਾ ਜਿਹਾ ਚੇਤਾ ਕਰਾਉਣਾ ਚਾਹੁੰਦੇ ਹੋ ਇੱਥੇ ਲੋਕਾਂ ਨੂੰ, ਕਿ ਸਾਨੂੰ ਕੱਢਣ ਦੀ ਤਿਆਰੀ ਨਾ ਕਰੋ, ਤੁਸੀਂ ਆਪ ਸੋਚੋ ਕੀ ਕਰਨਾ, ਵੀ ਸਾਡੇ ਨਾਲ ਰਹਿਣਾ ਕਿ ਨਹੀਂ ਰਹਿਣਾ। ਇੱਕ ਤਰ੍ਹਾਂ ਦੀ ਆ ਇੱਥੋਂ ਦਾ ਫਰਾਂਸ ਦਾ, ਇਹ ਕਹਿਣ ਲੱਗਾ ਵੀ ਅਗਰ ਤੁਸੀਂ 2% ਹੋ ਕਿ 98% ਹੈ, ਤੁਸੀਂ ਲੜੋਗੇ ਕਿਵੇਂ? ਦਾਸ ਨੇ ਉੱਤਰ ਦਿੱਤਾ ਸੀ, ਸ਼ੇਰ ਦਾ ਇੱਕ ਹੁੰਦਾ ਜ਼ਿੰਦਗੀ ਚ ਮਸਾ, ਤੇ ਸੂਰਜ 6 ਮਹੀਨੇ ਪਿੱਛੋਂ 12 ਦਿਨ ਪੈਂਦੇ ਹੈ, ਤੇ ਕੁੱਤੇ ਕਤੂਰੇ ਕੰਮ ਕੰਮ ਦਾ ਬਥੇਰਾ ਕਰਦੇ ਹੈ, ਪਰ ਜਿਵੇਂ ਕਿ ਨਿਕਲਦਾ ਘੋਰ ਨਿਕਲ ਤਾਂ ਛੰਡਾ ਕੋਈ ਨੀ ਜੰਮੇ ਚ, ਅਸੀਂ ਇਸ ਤਰ੍ਹਾਂ ਕਰਾਂਗੇ। ਤੇ ਜਿਹੜਾ ਕਹਿੰਦੇ ਕਿ 12 ਘੰਟੇ ਚ ਜਾਣਾ ਕਿ ਨਹੀਂ, ਇਹਨਾਂ ਨੂੰ ਦੱਸ ਦੇਣਾ ਸਿੱਖਾਂ ਦੇ 12 ਕਦੋਂ ਵੱਜਦੇ ਨੇ, ਤੁਹਾਨੂੰ ਵੀ ਦੱਸਣਾ ਚਾਹੁੰਦਾ ਸੀਗਾ, ਬਹੁਤਾਂ ਨੂੰ ਪਤਾ ਨੀ ਸਿੱਖਾਂ ਦੇ 12 ਵੱਜਦੇ ਕਦੋਂ ਰਹੇ ਹੈ, ਤੇ ਲੋਕਾਂ ਨੇ ਮਖੌਲ ਬਣਾ ਰਹੇ ਹੈ। ਸਿੱਖਾਂ ਦੇ 12 ਉਦੋਂ ਵੱਜਦੇ ਹੁੰਦੇ ਸੀ ਜਦੋਂ ਜਾਰਮਨੀ ਫੌਜ 13 ਮਹੀਨੇ ਚ ਰਾਤ ਨੂੰ 12 ਵਜੇ ਠੰਡ ਦੀ ਮਾਰੀ ਸੌ ਜਾਂਦੀ ਸੀ, ਤੇ ਸਿੱਖ ਰਾਤ ਨੂੰ 12 ਵਜੇ ਹੱਲਾ ਬੋਲ ਕੇ ਚੌਬਿਸ਼ ਕਰ ਲੈਂਦੇ ਸੀ। ਤੇ ਜੇਠ ਦੇ ਹਾੜ ਦੇ ਮਹੀਨੇ ਚ 12 ਵਜੇ ਦਿਨੇ ਅੰਦਰ ਉੜ ਕੇ ਸੌਂਦੇ ਸੀ, ਤੇ ਸਿੱਖ ਉਹਦੇ ਬਾਹਰ ਨਿਕਲ ਕੇ ਚਾਹ ਤੋਂ ਛਕਾ ਕੇ ਇਹਨਾਂ ਗਿਰੀ ਲਾਲ ਉਹਨਾਂ ਨੂੰ ਛੁਡਾ ਕੇ ਲਿਆ ਕੇ ਦਿੰਦੇ ਹੁੰਦੇ ਸੀ, ਉਦੋਂ ਸਿੱਖਾਂ ਦੇ 12 ਵੱਜਦੇ ਹੁੰਦੇ ਸੀ। ਤੇ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਜਿਹੜੇ 12 ਘੰਟੇ ਦੀ ਗੱਲ ਕਰਦੇ ਹਾਂ, ਤੇ 12 ਘੰਟੇ ਤੇ ਅਸੀਂ ਲੜਨਾ, ਹਰ ਹਾਲਤ ਲੜਨਾ, ਤੇ 12 ਘੰਟੇ ਚ ਲੜ ਕੇ ਤਿਆਰ ਕੇ ਤੁਹਾਨੂੰ ਦੱਸਾਂਗੇ 12 ਸਿੱਖਾਂ ਦੇ ਵੱਜਦੇ ਕਿਵੇਂ, ਚੇਤਾ ਵੇਖੋ ਕਿਵੇਂ ਆਉਂਦੇ ਤੁਹਾਨੂੰ। ਸਾਡੇ ਵੀ ਹੈ ਗਿੱਦੜ ਦਾ ਤੇ ਬਾਂਗਲੀ ਦਾ ਪੁੱਤ ਸਿੱਖਾਂ ਸਿੰਘ ਨੂੰ ਤੇ ਸ਼ੇਰਾਂ ਨੂੰ ਘੂਰਦਾ, ਪਾਰਲੀਮੈਂਟ ਤੋਂ ਬੈਠੇ ਬੜ ਕੇ ਮਾਰੀ ਜਾਂਦੇ, ਮੈਂ ਤਾਂ ਅੱਗੇ ਇੱਕ ਚੈਲੰਜ ਕੀਤਾ ਸੀ, ਅੱਜ ਇਹਦੇ ਬਿਆਨ ਤੋਂ ਫੇਰ ਕਰਦਾ ਵੀ ਜਿੰਨੇ ਤੁਸੀਂ ਪਾਰਲੀਮੈਂਟ ਹਾਊਸ ਦੇ ਮੈਂਬਰ ਹੋ, ਜਿੰਨੇ ਵਜ਼ੀਰ ਹੋ, ਪ੍ਰਧਾਨ ਮੰਤਰੀ ਦੇ ਸਮੇਤ ਆਪਣੀ ਗਿਣਤੀ ਦੱਸੋ, ਤੁਸੀਂ ਵੀ 15-15 ਤੁਸੀਂ ਆ ਰਹੇ, ਤੇ ਇੱਕ ਸਾਹਿਬ ਅਸੀਂ ਨਿਕਲ ਆਉਂਦੇ ਹਾਂ, ਤੁਹਾਡਾ ਪਤਾ ਲੱਗੂ ਖੜੇ ਕਿੱਥੇ ਕੁ, ਇੱਥੇ ਬੈਠੇ ਕਰਮ ਦੇ ਹੁਕਮ ਦੇ ਕਰਕੇ ਮਰਾਈ ਜਾਂਦੇ ਛਲੀ ਆਉਣੇ ਥੱਲੇ ਵਾਲਿਆਂ ਨੂੰ, ਹੁਕਮ ਦੇ ਦੇਣਾ ਬਹੁਤ ਸੌਖਾ, ਪਰ ਜੋ ਸੀਸ ਤਲੀ ਤੇ ਰੱਖ ਕੇ ਜਥੇਦਾਰ ਬਣ ਕੇ ਅੱਗੇ ਤੁਰਨੇ ਪੈਂਦੇ, ਉਹਨੇ ਬਹੁਤ ਔਖਾ ਹੁੰਦਾ। ਤੇ ਜੈਨ ਗਿਰੀ ਵਰਗਿਆਂ ਨੂੰ ਚੇਤਾ ਆ ਗਿਆ, ਭੇਡਾਂ ਨੇ ਤਾਂ ਮੱਛਰ ਨੇ ਸੀ, ਮੇਰੇ ਵੀ ਮੱਛਰ ਗਏ, ਉਹ ਕਿਸੇ ਹੋਰ ਨੇ ਤਾਂ ਸਾਨੂੰ ਨਿਗਾੜਨਾ ਸੀ, ਇਹ ਛਲੀ ਰਾਮ ਨੂੰ ਵੀ ਨਿਗਾੜਨ ਲੱਗ ਗਏ, ਪਰ ਛਲੀ ਰਾਮ ਨੇ ਨਿਗਾੜਨ ਦਾ ਕੋਈ ਕਾਰਨ ਹੈ, ਉਹਦਾ ਕਾਰਨ ਸਾਡੀ ਮਲਾਇਕੀ ਹੈ, ਸਾਡੇ ਚੌਧਰੀਆਂ ਦੀ। ਉਹ ਕਹਿੰਦਾ ਪੂਰਾ ਚੌਧਰੀਆਂ ਨੇ ਖੜੇ ਨਾ ਚੜੀ, ਉਹ ਕਹਿੰਦੇ ਸਿੱਖਾਂ ਨੂੰ ਕੱਢ ਕੇ ਆਚਣਾ, ਇਹ ਕਦੇ ਸ਼ਰਤ ਨਹੀਂ ਰੱਖਣੀ ਹੈ, ਇਹ ਗੱਲ ਜਾਊਗੀ ਕਿੱਧਰ ਨੂੰ। ਇਹਨਾਂ ਲੋਕਾਂ ਤੋਂ ਡਰਨ ਦੀ ਲੋੜ ਨੀ ਗੀ, ਸਾਲ ਤੰਗ ਰਹੇ ਪੂਰੇ, ਜਿਹੜਾ ਪਿੰਡਾਂ ਵਿੱਚ ਲਾਇਸੈਂਸ ਬਣ ਰਹੇ ਹੈ, ਹਿੰਦੂਆਂ ਦੇ ਦਰਾਜ ਜਾ ਰਹੇ, ਤੇ ਸਿੱਖ ਨੇ ਲਾਇਸੈਂਸ ਕੈਂਸਲ ਕੀਤੇ ਹੈ, ਸਾਡੇ ਕੋਲ ਰਿਪੋਰਟਾਂ ਵੀ ਕੱਲ੍ਹ ਪਰਸੋਂ ਨੂੰ ਆਈਆਂ, ਸਿੱਖਾਂ ਨੇ ਦਰਖਾਸਤਾਂ ਦਿੱਤੀਆਂ ਨੇ, ਕੋਈ ਜਵਾਬ ਮਿਲ ਗਿਆ, ਪਰ ਘਬਰਾਓ ਨੇ ਕੋਈ ਨੀ, ਤੁਹਾਡੇ ਕੋਲ ਤਾਂ ਮਾਮਲਾ ਪੜ੍ਹਦੇ ਪੈਸੇ ਨੂੰ ਤੇ ਲਾਇਸੈਂਸ ਲੈਣ ਦਾ ਆਪਣਾ ਹੈ,
ہتھیار لو گے کہ تسے ان بڑائی چلن کا کنا چ دب کے تو جب سما آ گیا کھول ہو کے چلنا کرو ریت بنا رہا بھی پندرہ حکم کرو کھو گے پہلے پاسے پائی ہوئے نا کدھر شانتی رکھے پر جی سدھیا کر کے چلا لگنا انہیں کھو لینا ڈر نہیں کرنی اور سجن میں پرشن کرنا کوئی رہ گیا تو دس دو باقی جنہیں کے پرشن میں کیتے ہیں وہ اتر ہندوستان کا کوئی منک دے دے میں اپنے سرکٹ کٹ کے اپنے سر میں دوں گا کہ جی گلا ساریا سچی ہیں تو پھر تھی سوچ لو آپ گلامی بڑے لاؤنی ہے کہ نہیں لاؤنی جی اتنے بیٹھے اندر کے سونے گار انہوں نے کوئی شرم سے کم لانا چاہیے لڑکیاں منگنی والی سکھانے مچھوں مل کے گھروں توڑ دیتے ہیں اس میں اگاں لا دیتی ہیں کہ وہ ودھان کی 25 12 سال دیتی بڑا پاپ ہو گیا ہاں پاپ ایک ضرور ہے سارے لیڈر تو وہ مارے کرپا کرے پاپ تو گاہ بچا لے ایک پاپ ہوا تو سارا ہی ساڑ دیں گے چنگا سے ایک کام سے ساڑ کے کی کرنے سے جڑے ودھان سنتی سال کی سکھ قوم نے بچایا نہیں عزت بھی رکھی رکھ کے کی کرنا سی کہیں حساب کتاب کہنا سکھ 2% ہے بڑھ کے ٹیبل سے گل کر پھر دسا کنویں فیصدی ہے 90% ایسی دیتے ہیں جو 10 اور 26 رائے میرے دیتے ہیں سارے نے حساب کر لے انہیں جی تو بیاج پایا تو میرا کھ نہیں بنتا ہندوستان کی پر سکھ بیاج لینا نہیں گا ترک کر لینا بیاج چھڑ دیں گے 90% کی دھرتی سانو دے رہے ہیں تو 10 سرا میں جتنے کہ پہاڑی اکر کی مرضی لا لیں گے لینی اپنے سمندر کر دیں سارے سکھا گرو کا حکم ہے پہ کون کو دیت مہ نہ پا مان پان نہ پا مننا تو نہ پا کسی نے دینا اور کوئی کسی نے پوچھنا کوئی گل کی شک ہے تو پوچھ لو سنگو سنگو نے پر پیو نے بن کے رہنا ان دنوں داڑیاں کٹانے گا انہیں کٹایا ہندوستان کے ایک ہندو نے سکھان نے مارے جان کی نکھیدی کی کرے کہ سکھ مارے کا بہت ماڑا کام ہوا ہندوستان کے ایک ہندو کا بیان دکھو ہندو مارے گئے 10-10 ہزار روپیہ گورنمنٹ نے انہوں نے دتا سکھ 200 تو اوپر مارے گئے سرکار نے ایک بھی سکھ کے پتر کو ٹھیلا دیتا اور کفرنے والے بیٹھا اور سردارا سنگھ کو نہیں پٹوارے والا یہ بھی فریا سی یہ کون سال پچھے کہتا کہ میں تو پوچھوں سارے 10 مہینے رکھا نے چلی رہا انہوں نے فریا سے میرے نال سڑک پر پہلے ہی چٹیاں تو یہ بھی پہنچ رہے گربتر میں ہوں کہ نہیں پہنچا پہلے نہیں ڈالو ایک سنانے سے میرے کو ہے تو میں تو نہیں بول رہا ہوں میں کہنا چاہتا ہوں ساتھ میں ساڑھا صاحب جی ترونڈی جی لونگوال صاحب جی امرانند جی سردار سنگھ کو نہیں کرایا کہیں گے تو چٹھی میرے کو ہے کہ سر اور شپال سنگھ آئے تھے چٹھی لیا کہ میں رکھا دے میرے سامنے کے لیے سمجھا لیا نہیں وہ پہلے بھی ہے گھبرا نا 13 مارچ نرسوں ودیارتھی ورگ والوں ایک قدم چکیا گیا فیڈریشن والوں تو میری ایک بےنتی ہے کہ یہ پڑھنا کرنا گردوارے پڑھتے پہ پہلے کوئی کیتا ہے پر اس دن سارے تھاوا سے کیونکہ اس طرح کٹھ ایک تھا ہندا والے پنڈا پنڈا سنگ گر جائیں گے تقریباً سارے گردوارے سے اکٹھے ہو کے اتوں جڑ کے جڑا سرکار سنتے ہیں پنڈوں سے دور کر دیا سرکار کی کر رہی ہے اپنے میں دکا کی ہوا پھر سرکار کے سولہ دوں گے کی کر رہے ہیں یہ سارے 10 روپئے پنڈا چان والے پنڈر والے نے کیا کرنا یہ بھی دس دیں